दसो चाह बना के लिया। बैठो चाह दी तनी हले रोड बैठो। ते रवि कितने आ? वो मुंडा आया थी एक कभी नाल तुर गया पता नहीं बिना दस ही वो दस के नहीं गया। दस के नहीं गया था उन्होंने कितने जानना? ना दस के नहीं गया आ जाता है फिर पढ़े लिखे मुंडे आते हैं जी कम है। ते ओह माया आया आदि थी जड़ा दस लख रुपये है। हाँ हाँ ते उन्होंने कहा भी भाई पढ़ता लिया कि किसी पैर सिर हो जा कोई नौकरी भाल। जे उन्हें कहा मैं बाहर जाना आप बाहर जाने का भी कोई इंतजाम कर लाँगी कुछ हैगा पैसा नहीं उन्होंने मैं यही गल समझाई भी है समझाई भी सी भी भाई जिदा तू बाहर जाना है हैं ता तो वो तैयारी कर ला कि नहीं आप इतने कोई कारोबार चला लीए। हाँ पैसा तो पै पै ना फिर रोड खुरी जाता घटी जाता घटी जाता है और हूँ क्ड ले लोड़ होंगी है लोड़ा पूरी नहीं होंगे घर दिया तो ए भी गल जी करता क्या घर बना लीए घर मैं इतने घर तो हूँ बैठे तो घर ही आप है बना लाएंगे यदि कोई बड़ी गल नहीं भाई का कितने जगह हैगी है जो है वधिया बने हुए वधिया सरी जाता है जे अपना। हाँ गल तो तेरी है तू किसी पैर सिर हो भाई जो हूँ अज किसी किचे से लग जाए बहर बग जाए जा इतने कोई कारोबार चले फिर कोई ब्याह आएगा भी हो जाए उही तो गल है नहीं ब्याह आया तो आप ठहर की करांगे पहला वो आपके पैरों से इत सही हो भी हाँ कारोबार चला सकता अपन भी विश्वास तो हो भी हाँ आ कम कर लूगा मैं समझ गया थोड़ी गल। हाँ फिर हूँ करना तो पैंता ही है ना सारा कुछ बच्चों वास्ते तो हूँ आऊगा ना जो तू गल करी ओ कोई नहीं मैं कर लू है ना मेरे कहे तो ऐ हों भी माँ तू तो रोज ही कही जानी होर तेरे को गल ही नहीं फिर ऐ गुस्सा मानता नहीं तो थोड़ी गल ठीक है तेरी गल का गुस्सा नहीं मानता इन्ना नहीं फिर चंगी गल है जी गुस्सा नहीं मानता गुस्सा तो तेरा भी नहीं मानता फिर बुढ़िया की गल ना जवाक अजकल घट गोलते हैं उही तो मैं कहनी हाँ, भी तुम गल कर लियो ये चलो तुम चाह पानी बनाओ। हाँ बनाऊंगी आ जाने दे मैं करदा गल कि भाई कोई किथे किसे किते तो लग तू जवाकों ना बग जाते फिर गाह की गांह तुरे जाते हैं यह जी गल है वह जाओ है वह जाए है कुछ नहीं बापू थोड़ा लैपटॉप जैसा ऐसा देखी जाता सी विंडो जुड़न वाली हैगी। चलो तो ठीक है मैं तेनों कहता देख ला हूँ कोई ना कोई काम कार कर ला कि चिर वह करेगा बहुत मुश्किल पढ़ाया लिखाया तेन मैं तेरी माँ के बिना जो चाहता मैं पहला ब्याह भी करा सकता सीगा पर मैं क्यों नहीं ब्याह कराया इस करके भी तेनों औखा हो बाद जे कोई दूजी आ गई बाद तेरी सामभ सुभाई नहीं करनी करके तेरी सामभ सुभाई मैं करी है मैनू भी तेरे तो कुछ ना कोई आसा गई हैं बापू वह तू टेंशन लै वह तेरी गल मैं समझ सकता कि मैं तू बहुत मुश्किल ना पढ़ाया हूँ बापू मैं करा भी की यार तेरे सामने देख ला मैं तो किन्ने थावान से ट्राई किया जॉब बारे कम ही नहीं बनता जिते कम बनता उत्थे पेमेंट घट है गई तनखाह घट है गई हूँ इन्हें अपना टाइम मेरा पढ़े तो इन्ना फायदा की हैगा जो अपना घर का टाइम पास ही ना जजना होया वो तो तेरी गल ठीक है तू ए कर सरपंच के मुंडे नौकरी ना मिले ना वो कोई फायदा भी कोई नहीं कितने देख ला मैं सिफारस पा दूंगा तो नहीं तू ऐ कर मैं तो कहना आप ही सरी जाता इतने तू बाहर निकल जा जे जा सकदा तो जे भाई इतने तेरे कोई आता इतने काम तोड़ ला मैं तो कहता अपने को प्रॉब्लम है हूं पैसा टाका है नहीं गा जो तेरा इरादा है मैं तो बाहर भी भेज दूंगा आता तू स्कीम ला जो करना गा तो भाई पुलिस पुलिस इरादा तेरा वो देख ला जिहड़ा तेरा माड़ा काम तू उही करी मेरी जेब च कोई काम ना करी कि मेरी जेब च कर ले मैं तेन कह तू बाहर भाग जा तेरा इरादा बाहर जाने का ना हो तू आप एक गल कर ला रवि नहीं आया हले आया नहीं मैं आप उड़ीकी जाना कारोबार बारे सोचे बाहर जाने वास्ते इत्थे कोई काम चला रही है पर ही है नई पोस्ट आई हूँ बहर का ही देखा पहला घर घर पा ली गड्डी गुड्डी लाने पुत्र गड्डिया तो आप बाद लवेंगे बाद वधिया कोठी बनावे ये जेडे अपने को पैसे ने ना ये आप जाया नहीं करने अं नहीं खर्चा करना होर इन्हों कोई कारोबार चला तू बहर भाग गया तभी कारोबार चल पे समझ गया गल तू
ਕੋਈ ਨਹੀਂ ਜੀ। ਹੁਣ ਤੈਨੂੰ ਇੰਨਾ ਪੜਾਇਆ ਥੋੜੀ ਹੈ ਵੀ ਉਹ ਜਿਹੜੇ ਚਾਰ ਪੈਸੇ ਆਪਾਂ ਨੂੰ ਹਿੱਸੇ ਦੇ ਆਏ ਨੇ ਤੇ ਉਹ ਅਸੀਂ ਆਪਾਂ ਲਾ ਦਈਏ। ਉਹ ਇੱਥੇ ਨੌਕਰੀਆਂ ਨੁਕਰੀਆਂ ਮਿਲ ਦੇਣਗੀਆਂ ਜੀ, ਬਾਹਰ ਜਾਣ ਤੋਂ ਹੁਣ ਇੰਨਾ 20,000 ਰੁਪਇਆ ਲਾ ਕੇ ਕੀ ਕਰਾਂਗੇ ਜੀ। ਉਸ ਨੇ ਹੁੰਦਾ ਪਤ ਕਰ ਲਾਂਗੇ ਆਪਾਂ, ਕੋਠੀ ਕੁੱਠੀ ਪਾਉਣੇ ਵੇ ਫਿਰ ਵਧੀਆ। पुराने तेन भी जे बाहर जान का नहीं बनता, हरे नौकरी नहीं बनती खाना पीना है। ਉਡੀਕੀ ਜਾਂਦੀ ਰਹਿੰਦੀ ਆਇਆ ਨੀ ਰਵੀ ਨੀ ਆਇਆ ਰਵੀ ਨੀ ਆਇਆ ਹੈ। ਅਸੀਂ ਤਾਂ ਫਿਰ ਫੋਨ ਵੀ ਨਹੀਂ ਕਰਦੇ ਵੀ ਕਿਤੇ ਬੈਠੇ ਨਾ ਹੋਣ ਜਵਾਬ, ਫਿਰ ਐਂ ਹੋ ਜਾਂਦਾ ਵੀ ਯਾਰ ਫੋਨ ਹੀ ਆਈ ਜਾਂਦੇ ਨੇ ਤੈਨੂੰ ਤਾਂ ਘਰ, ਸਾਨੂੰ ਫਿਕਰ ਲੱਗਿਆ ਰਹਿੰਦਾ ਤੇਰਾ। ਗੱਲ ਸੁਣ ਪੁੱਤ ਮੇਰੀ ਗੱਲ ਤੇ ਨਾ ਗੌਰ ਕਰੀ ਜਿਹੜੀ ਤੈਨੂੰ ਮੈਂ ਗੱਲ ਕਹੀ ਹੈ। ਕੋਈ ਨਹੀਂ ਜੀ, ਆਹੀ ਤਾਂ ਉਮਰ ਆ ਹੁਣ ਮੇਰੀ ਐਸ਼ ਕਰਨ ਦੀ, ਹੁਣ ਇਸ ਤੋਂ ਬਾਅਦ ਕੀ ਕਰੂੰਗਾ ਪੁੱਤ। ਨਾਲੇ ਤਾਂ ਤੂੰ ਐਸ਼ ਕਰ, ਇਹ ਵੀ ਇੱਕ ਐਸੀ ਹੈ ਜਦੋਂ ਤੂੰ ਐਸ਼ ਕਰਨ ਵਾਸਤੇ ਪੈਸਾ ਵੀ ਚਾਹੀਦਾ, ਪੈਸਾ ਕਮਾਏਗਾ ਐਸ਼ ਫੇਰ ਹੁੰਦੀ ਹੈ, ਪੈਸਾ ਵੀ ਕਮਾ ਲਾਂਗੇ। ਹਾਂ ਜੇ ਹੁਣ ਆਪਾਂ ਘਰ ਵਾਲੀ ਲਾ ਕੇ ਫੇਰ ਕਾਹਦੀ ਐਸ਼ ਹੈ, ਫਿਰ ਲੋਕਾਂ ਦੇ ਹੱਥਾਂ ਮੈਂ ਨਹੀਂ ਝਾਕਾਂਗੇ। ਨਹੀਂ ਝਾਕਣ ਦੇਣਾ ਤੈਨੂੰ ਲੋਕਾਂ ਦੇ ਹੱਥਾਂ ਨਹੀਂ, ਕਮਾ ਲਾਂਗੇ ਪੈਸੇ ਵੀ ਕੋਈ ਨਾ। ਨਾਲੇ ਇੱਕ ਹੋਰ ਗੱਲ ਸੁਣ, ਜਦੋਂ ਤੂੰ ਸਾਡੇ ਨਾਲ ਗੱਲਾਂ ਕਰਦਾ ਹੁੰਦਾ ਨਾ, ਇਹਦੇ ਨਾਲ ਉਂਗਲਾਂ ਜਿਹਾ ਮਾਰੀ ਜਾਇਆ ਕਰ, ਤੇਰਾ ਧਿਆਨ ਤਾਂ ਇੱਧਰ ਹੈ ਮਾੜਾ ਜਿਹਾ, ਝਾਕ ਲੈਣਾ ਸਾਡੀ ਬੰਨੀ। ਇਹ ਕੀ ਗੱਲ ਹੋਈ ਮੁੰਡੇ? ਨਹੀਂ ਪੁੱਤ ਧਿਆਨ ਦੇ ਕੇ ਨਾ ਪੂਰੀ ਗੌਰ ਨਾਲ ਸਾਡਾ ਸਾਰੀ ਗੱਲ ਸੁਣਿਆ ਕਰ। ਠੀਕ ਹੈ ਜੀ। ਚੱਲ ਇਹ ਵੀ ਕਹਿੰਦੇ ਹੁੰਦੇ ਆ, ਨਾਲੇ ਕੁੜੀ ਵਿਆਹੀ ਵੀ ਤੇ ਨਾਲ ਪੜ੍ਹੀ ਜਾਂਦੇ ਆ, ਜਿਹਨੇ ਕਹਿੰਦੇ ਹੁੰਦੇ ਪੜ੍ਹਨਾ ਹੋਵੇ ਨਾ ਧੀ ਪੁੱਤ ਚੰਗਾ ਹੋਵੇ ਤੇ ਚੰਗਾ ਹੀ ਰਹਿੰਦਾ ਗਾ, ਬਹੁਤ ਕੁੜੀ ਲੈ ਗਾ, ਸਾਰੇ ਪਿੰਡ 'ਚ ਸੋਭਾ ਹੁੰਦੀ ਹੈ ਕਹਿੰਦੇ ਇਹਦੀ। ਚਲੋ ਭਾਈ ਚੰਗੀ ਗੱਲ ਆ। ਹੈਲੋ, ਹਾਂਜੀ ਹਾਂਜੀ, ਸਰਪੰਚ ਬੋਲਦਾ ਜੀ, ਦੱਸੋ। ਮੇਰਾ ਮੁੰਡਾ ਤੁਹਾਨੂੰ ਭੁਲੇਖਣਾ ਪੈ ਗਿਆ ਹੋਵੇ ਜੀ, ਚਲੋ ਠੀਕ ਹੈ ਜੀ, ਤੁਸੀਂ ਕਹਿ ਤਾ ਸਿਰ ਮੱਥੇ ਜੀ, ਮੈਂ ਕੋਈ ਗੱਲ ਨਹੀਂ ਸਮਝਾਉਣਾ ਉਹਨੂੰ, ਨਾ ਨਾ ਕੋਈ ਗੱਲ ਨਹੀਂ, ਘਰ ਆਉਣ ਵਾਲੀ ਤਾਂ ਗੱਲ ਹੀ ਨਹੀਂ ਕੋਈ, ਜੇ ਤੁਸੀਂ ਫੋਨ 'ਤੇ ਗੱਲ ਕਰਦੇ ਨਾ ਇੱਕੋ ਹੀ ਗੱਲ ਹੋਊਗੀ। ਠੀਕ ਹੈ ਜੀ, ਧੰਨਵਾਦ ਜੀ। ਇਹ ਕਹਿੰਦੇ ਮੈਂ ਬੁਲਾਉਣਾ ਉਹਨੂੰ, ਮੈਂ ਕੀ ਸੋਚੀ ਜਾਂਦਾ ਉਹਦੇ ਬਾਰੇ, ਉਹ ਕੀ ਸੋਚੀ ਜਾਂਦਾ ਮੇਰੇ ਲਈ, ਮੈਨੂੰ ਆਇਆ ਸੀ ਮੈਂ ਤਾਂ ਮਸਾਂ ਬਹੁਤ ਮੁਸ਼ਕਿਲ ਨਾਲ ਉਹਨੂੰ ਪਾਲਿਆਗਾ, ਮੇਰਾ ਨਾਂ ਉੱਚਾ ਕਰੂਗਾ, ਇਹ ਤਾਂ ਹੋਰ ਹਿਸਾਬ ਨਹੀਂ ਨਾਂ ਉੱਚਾ ਕਰੀ ਜਾਂਦਾ ਮੇਰਾ, ਜੇ ਇਸ ਹਿਸਾਬ ਨਾਲ ਨਾਂ ਉੱਚਾ ਕਰਨ ਲੱਗ ਗਿਆ ਤਾਂ ਕੰਮ ਹੀ ਖਰਾਬ ਹੋ ਜੂਗਾ। ਲੱਕੀ ਮੇਰੇ ਕੋਲ ਆ ਗਿਆ ਬਾਪੂ।
हाँ जी बापू तेन मैं तो दसी अस दिती नहीं तू जाके गुंडा करती करता फिर बाजारा चा ये करता फिर हूँ ही फोन आ गया मैंने विजित्रे का चार चार चढ़ के मोटरसाइकिल की करते फिरते करना की है बापू मुंडा मोड़ से अखा ही कड़ता है डेली टप्पण वेले सानू कहिंदा सी हौली तोरिया करो इत्थों मैं की है फिर मूहरे पंगा लैणा सी मैं लाते दो होर की आ लै कमाल आ अगे हौली तोरिया करो वो चंगी गल ही कहिंदा सी मोटरसाइकिल तेज होगा तू कहिंदा तां मैं हौली तोर लिया करांगे इह च लाउण वाली गल की आ गई वो क्यों लोगों ने जलूस कढ़ाई जाने हो माड़ा मोटा काम कार कर ला कि चेर मेरे ते तू सैस लेगा ये मैं तो चल आया कला गा मां बारा गा की कह मैं तू नजायज फायदा उठाई जाना मेरे तो ओ बापू मैं की फायदा उठा लिया उन्हें अगे पहले पहला पहल करी सी नहीं तेन पता मैं बेफालतू किसी लड़ता भी नहीं है फिर मैं अगे तो तेन कित कहा भी नहीं गा आ तेरा फोन आ गया हूं दस मैं की कह आहो तेरे को भी आई आया किसी ना किसी का लै लिया कर पंगे किसी ने रोज नवे तो नवे खड़ जा चल दे कोई नहीं आ गया मैं आहो खड़ा ला उ किसी वो कर ला कोई काम कर ला दो पैसे का लोग की कहेंगे भी सरपंच कहे जा मुंडा कहे जा कि राह पै गया मैं तेन आ राह नहीं पैण मैं तेन चज के राह पैण कहा बापू इतों ना रोज मैं कितने खाने का शौक नहीं है तेरे सामने मैं ट्राई करी जाना कितने मैं बहुत थी फार्म भर रखे गए जो तो मेरा काम बन गया मैं जान लग जूंगा हूँ मैं दस की करा कि जावा भी मैं नौकरी दे दो मैं कुछ दिन दे नहीं दसो मैं की करा माल पता नहीं किसी जन ट्रांगा मारते अभी ट्राई है असं ट्राई मारते थे पहली बार ट्राई कर देने जो कोई कारण ते आके पता नहीं छोटिया किसी ट्रांगा जिन्हें ट्रांगा नहीं बजदा बापू छोटे वेले टाइम होर से छोटे वेले तो अठ बड़े नहीं रख रहे थे हम कॉम्पीटिशन पता कि मैं करा कित कि ता ही सोचता तेरा मैं ब्याह करते करते काम ही जंट ही नहीं जो नौकरियां तू कर मैं पता नहीं लगे मैं आए चाहिए जिंदगी खराब हो जाओ चल इन कुछ ना कुछ कर लेंदे कि तू मैं डोले लेगा जेडे हिसाब तेरे रथ से चली जाते नवी तो नवी गल सुन मैं रोज मिल दया नहीं जा वगदा जिते जाना आपका चंगा रहेगा जो कुछ कर लेगा चिकड़ा घर हिसाब किताब भी देख लिया कर बार इन्ना तो सुख हो जाए मैनू की सुख होगा आ चाके च ठूंगा जमा लग जाते कि माड़ा मोटा मैनू भी सहारा हो भी बहार कि लैन देन चलता काम चलता उत्थे चिकड़ा यही जी मदद ही दे दिया करना पहला बार तो सारा दिन लंघा मुड़के घर लंघ जाता गा मुड़के इतने काम धंधा च बस की यार अजक जवाकों ने भी की कर गए ये तो एक तेरी माँ ने मैंने कहा बस वो बोल ही पकाई जाना कि बोलों पका पका मैं तेनों ना बिगाड़ लाँ इतने बड़े टाइम लाए टाइम तो लग गया तेन वाइस खुशखबरी दिना एक अच्छा हाँ तो छेती दसो हाँ वो सरपंच ना फोन आया विचित्र ना पिंड वाला हाँ हाँ वो कि लड़ उठ पाया सरपंच का मुंडा अच्छा खास है तू तू मैं हुए तो वो आता रांभा देने घरें अच्छा फिर सरपंच ने ना माफ़ी मंगी उतो हाँ भी भाई कोई गल नहीं मैं माफ़ी मंगदा तो फिर टलिया घरों आने तो दस वही तो किन्नी बनी हुई पिंड है ना किन्नी वाह है तो आप पुत देख ला है बनी तो है फिर अड़ा ही चढ़ा दी अड़ा ही देख दी उ गल है फिर है पैसे का हंकार है सरपंच ना नहीं मुंडे न गलत थां ते लाता बस फिर तो पट्टी मिस हो जाती है नाले पैसा लग जांदा नाले इज्जत नहीं बचती है एडा वड्डी उहदी बनी हुई है पिंड च ते मिंट च लांभा आ गया मुंडे दे कारण ताजिया ला दी हूं मैं भुख लगी तू खा दो रोटियां बना ले चाह तू नहीं पीनी ना चाह नहीं पीनी चल हल्दी घड़ी अपना मुंडा तो चंगा है गल सुनता तो घट है नीमा ने मूँह करी रखता है पर गलू समझदा जरूर है किसी चंगे किते ते लग जे आपां भी सुख है नाल उहनू भी सुख है मैं तो यही कहना सच्चे पातशाह कृपा रखी कि चज दे बंदे दे उह साथ करे ते चंगा काम करे सत श्री अकाल सरपंच कि घर पटाया मैं तो घर पटदा तू जोड़दा ता ही तो पनीर आड़ी है पक्की हूं तो तेरे मुंडे का घर पटना मैं ओ बसा मैं कहदा बसा मैं पता ही है तू किसी जो रिश्ते करा गा वो लास्ट दिन कहते 15 दिन ही बसते होंगे बद कह देंगे फलानी तो बग गई की हो गया रिश्ता किने कराया चन्नी ने लाग गया तो लाग लेना वह जाती रंटी हो जाए हूँ बंदे च आज भी दम चाहिए वो तीवी की करूँ कली ओहो मैं तो किन्ने रिश्ते देखे हूं तक जिन्हें तू कराए ना
सारे टुटे ही है। वो एक अद्धा तो यह करा आता चल आह बसाया रह गया चनी का घर दे सरपंच जी टुटन गए फिर ही तेरे को आवे लड़ाई झगड़ा होगा फिर ही होगा फिर तेन सरपंच की की लड़ है पिंड आला फिर राजी बंदा तो यही हो जूगा वो मजा रजा रहा है सरपंच जी तो सरपंच वो हों जिदे कोई पिंड चो केस ना आए इतना रोज आते हैं साड़ी कुड़ी का तलाक आ जी इन्हें रिश्ता कराया जी पहली पता लग जाता भाई चुप ही रहो पता होंगे चनी का ना लूगा चनी ने पता नहीं की घोल के पिना गा पहली कोके ला देना गा भी बसे ना घर वो दे सरपंच हूँ अजक मोबाइल जे ने इन्होंने पटते वो अजक रील बना बुढ़िया भाल दें पहला वाला काम बुढ़िया कहने चार बजे उठे तो सारा काम सामभ के अठ बजे वेली हो अजक इनू आगे दस बजे उठदी है अजक फर्क है वह बुढ़िया घर नहीं बसन दिंदियां बिचते जड़िया व्डिया बुढ़िया मैं कम करती से ऐ करती भी वो जमाने बदलना पैदा अजक बदल दया नहीं अज मॉडल हाँ तार के पंगा पै जाता और कोई गल नहीं वो तो तेरी गल ठीक है मैं तेन ऐ कहना रिश्ते थोड़ा ही देख के कराया घर भी कि बंदा हों ना उस हिसाब न करा दिया घर गल भी आते कुछ सोच लिया कर अजकल तो देख कुनिया मिलदिया नहीं पागल लोग कि कुट के बहर कड़ देंगे हाँ हजार पिछले तो सारिया 665 कुड़िया रह गई साढ़े 300 तो होंगे नहीं पे रिश्ते कर्म वाले रिश्ता आंदा है कि चनी का रिश्ता आंदा वो तो अगले कर्म है हम सामने ना उसकी जिम्मेवारी है वो तेन दसा जाएगा लाग गया लाग लेना पर जाती रही हो जाए है सारे एक बराबर नहीं होंगे तेरा मुंडा तो बहुत सियाना पढ़िया लिखिया है जरा कहते ज्यादा पढ़े लिखे होंगे ना समझदार वो नहीं होंगे समझदार वो होंगे जिन्हें पता हो सावधान कितने केड़ी गल करनी वो तो गल तेरी सरपंच जमा सही है भी ज्यादा पढ़िया लिखा भी समझदार नहीं होंगे तो एक गल होर भी दस दिन सरपंच जिंदगी का एक निजम रखो सीधा बोलो सच बोलो और मूँह से बोलो जेडे अपने हो गए वो तो पहचान जाएंगे कि बगाने हो गए तित्तर हो जाएंगे ता ही कहना उन्हें रिश्ता करा ला तू मुंडे का जो तू गल इन वधिया वधिया करदा तो तू कम भी वधिया वधिया करया करना आ जिहड़ी तू गल करी है ना ये लख रुपये की गल आ सोचने वाली है तन्नी वो दसा की गल है वह मैं सीधा ही मूँह ते कह देना गल अगले गुस्सा लग जाता अगला तड़क जे हो जाता तार के हुण कुड़ी दा रिश्ता कराया परसों है मैं उदो मूँह ते ही कहता वह मैं तैनू कि कुड़ी दिंदा सी मैं ही हाँ कहड़ा तन्नी रिश्ता कराता बस उन्होंने पता लग गया गलों बातों का वो तां करके तलाक जहा हो गया कुड़ी का वो कोई कोई ओहला रखा मैं विचोले का काम की होंगे ओहला रखना माड़ा मोटा घर बसा लीजा हूँ मुंडे वाले अजकल सस्सा ही है दाज बड़ा मंगते हैं एक तो आ दाज करके तलाक बाले होंगे भी मेरा कोई कसूर नहीं है ये एक तो कह दे दाज गड्डी इन्हें मोटरसाइकिल देता बुट क्यों दिता भी गड्डी दे दिता ऐ लड़ी जाते रहते हैं भी इन्हें खेस नहीं दिता मेरी मेरे नाने ऐ करके तलाक वाले होंगे मेरा नहीं कसूर ये लोगों का कसूर है यूरिया चली बाली पाई रहे बड़े अजकल खून अबाला बाला मारन अजकल कोई सहदा नहीं सहन शक्ति खत्म होगी खत्म तो होगी बंदे आदि हिसाब ना भी चलना चाहिए चलिए थोड़ा जा बंदे देख के चलना चाहिए जिहे जहा का परिवार होवे गाहले बंदे उस परिवार पालना चाहिए जो रिश्ता कराना उ कराया कर भी आह बंदा इतने कट जूगा जो तुम पता हाँ इधरला बंदा बाहर नरम है उधरली गाहले चलाक उ किमें कटू माड़ा देख के भी कराया कर बड़ा महीना कराया वो जे ऐ देख के करा लग गए फिर तो रिश्ता करा ही खड़ा फिर तो बस पूरा करा मेरा नहीं फिर घर चलता फिर तो मैं गुरुद्वारे रोटियां खानी बहनियाँ जे तेरे असूलों से चल पे ऐ नहीं रिश्ता रुश्ता आता ये माड़ा मोटा एक बस नीवा आना पैंता जे एक बोली जाता दूजा चुप करना पैंता हाँ बैठे तो होर मेरा की है बिजनेस है मेरा तो यह चल भाई जे मैं आ करना कमां ते चलन लग गया मेरी तो सरपंच फिर चार पांच साल पूरे होंगे दीदे ने मैनू तो मैं तो कम करता पूरा आप पता गल कोके ला दें वो सरपंच जेड़ा डर गया समझ लो मर गया वो डरी जा नहीं हूँ ये तो परमात्मा सर जो कुछ लिखा हुआ है तो होके रहना ही है कि मर्जी सियाण करी जा तो मेन गल तेन मैं हो दसा तेरा मुंडा बिगड़वा जाता मेन गल तो यह है रिश्ता कर दे घर तू हो पाया 24 घंटे तू कि रहना घर तो बहर भी निकलिया कर 24 तेरे मुंडे की चर्चा फुल हो पी है पिंड गुंडा पूरा तगड़ा बन गया मशहूर सरपंच का मुंडा
चंगा ही ना तो मैनू गड्डी की लोड़ है ना मैनू ट्रक की लोड़ है ना मैनू साइकिल की लोड़ है ना मैनू साइकिल की लोड़ है मैनू तो कुड़ी काम वाली चाहिए है वो काम वाली है पढ़ी लिखी है सारा कुछ एवं तू कह डायलॉग जो पहला मारे थी उही उवें ही है तरीका उन्हें पढ़ी लिखी हिसाब जी है वधिया बई कित्थे किवें गल करनी सारा तरीका उन्हें खानदार दी है खानदान एक तंद वो मैं डायलॉग नहीं मारा थी कोई मैं तो फिल्मा नहीं बनाऊंदा मैं तो तेनू काम की गल दसी सी हाँ उही गल है उन्होंने सारा कुछ पता उन्होंने तरीका किवें सहरे ना किवें गल करनी है बापू ना किवें गल करनी है गल का जवाब दे दे भी पढ़िया लिखा वो नहीं हुंदा मैं तुम्हें यह गल कही थी हाँ हाँ जिहड़े बंदे नूं अज्जकल बीबीए पास आ जिहड़े बंदे नूं आई नहीं पता आपां आ टाइम ते आ गल करनी है उत्थे फिर पढ़िया लिखा की करूगा हाँ यही तो सही इन्हां दा पता होवे इत्थे मैं आ गल करनी है अज्जकल उही बंदा समझदारी तों कम लैंदा हुंदा जे गल्लां दे सूल ते हो जाए फिर घर क्यों टुटणा चुन्नी लैती सर ते जमा आ दे एने भी देख आ सर ते दे चुन्नी जमा नी फेसबुक ਮਤੋਂ ਗੱਲ ਕਰਦਾ ਮੈਂ ਕਾਉਂਟਾ ਕਾਂਟਾ ਦੇ ਚੱਕਰ ਚ ਪੈਣ ਵਾਲੇ ਮੈਨੂੰ ਪਰਿਵਾਰਕ ਕੁੜੀ ਚਾਹੀਦੀ ਆ ਵਧੀਆ ਪਰਿਵਾਰ ਹੋਵੇ ਵਰਤਣ ਵਾਲਾ ਮੈਂ ਤੈਨੂੰ ਸਿੱਧੀ ਗੱਲ ਆ ਮੈਨੂੰ ਆ ਕਾਉਂਟਾ ਕੁੰਟਾ ਦਾ ਹਿਸਾਬ ਕਿਤਾਬ ਸਿੱਧਾ ਰੱਖ ਵੀ ਤੈਨੂੰ ਪਤਾ ਮੇਰਾ ਪਰਿਵਾਰ ਕਿਹੋ ਜਿਹਾ ਓਏ ਦੇਖ ਕੇ ਚਾਹੀਦੀ ਆ ਬਸ ਸਿੱਧੀ ਸਲਾਹ ਲੋ ਕੋਈ ਨਾ ਪੜੀ ਕੁੜੀ ਦਾ ਵੀ ਚੱਕਰ ਨਹੀਂ ਮੈਨੂੰ ਤਾਂ ਕੰਮ ਵਾਲੀ ਕੁੜੀ ਚਾਹੀਦੀ ਘਰ ਆ ਕੇ ਸੰਭਾਲ ਲੈ ਰੱਬ ਦਾ ਸੋਹਰਾ ਆਪਾਂ ਨੂੰ ਕੋਈ ਨੌਕਰੀ ਤਾਂ ਨਹੀਂ ਕੋਈ ਚੱਕਰ ਨਹੀਂ ਕਿਸੇ ਦਾ ਵੀ ਪਰ ਤੇਰੀ ਸੋਚ ਕਿੱਥੇ ਮੈਂ ਉਹ ਬੰਦ ਕਰਦਾ ਮੈਂ ਉਹੀ ਕਹੀ ਇਹਨਾਂ ਤੇਰੀ ਹਸਮਾ ਸਰਪੰਚਾ ਮੈਂ ਤੈਨੂੰ ਉਹੀ ਕਹਿੰਦਾ ਸਾਊ ਘਰ ਦੀ ਕੁੜੀ ਆ ਇਹ तेन नी पता बड़ा करता है बड़ी चर्चा हुई पी ए बंद मैं रिश्ते नहीं करा हों बाकी ठीक है गल तो करता सची है चल भाई ए अज कल किसी संजोग ही नहीं मिलते होंगे गल भी सची है भरावा लोगों बड़ा कुछ बदया पे अद्धे तलाक तो ना आ लैन देन करके हो जाते हैं अद्धे तलाक आ सूटा करके होते हैं मेरी सस ने तो मैं 1000 आ लिया उन्हें मैं 316 देता उन्हें 216 देता बड़ा काम बदया पे कोई फायदा नहीं चल देखते हैं पुछते हैं मुंडे की कहता जो कहता तो भाई रिश्ता लै लेंगे लैन देन में की करना जे इतने लैन देन लै लिया मुड़ के आगे घरें काम ना कर जो रोटियां आप पकाने पै गई फिर की फायदा अपने को परमात्मा दिता बड़ा कुछ आपने पूरी कम वाली चाहिए है बस आपका रेट चक ला सारा हिसाब किताब पूरा कर दे लैन देन का गलिया गुलियां सब बन जाएगी ਫਿਰ ਅਗਲਾ ਪੁੱਛ ਲੈਂਦਾ ਹਿਸਾਬ ਤਾਂ 10 ਰੁਪੈਂਚਾ ਇੰਨੀ ਗ੍ਰਾਂਟ ਆਈ ਸੀ ਕਿੱਥੇ ਲਾਈ ਹੈ ਹੁਣ ਪਾਈ ਪਾਈ ਲਿਖ ਲਾ ਅਤੇ ਰੁਪਈਏ ਦਾ ਹਿਸਾਬ ਦੇਵਾਂਗੇ ਸਾਰੇ ਮੈਂਬਰਾਂ ਅਤੇ ਮੈਂਬਰਾਂ ਨੂੰ ਚਲੋ ਭਾਈ ਕਿ ਮੈਂ ਸੁਣਿਆ ਗਾਣਾ ਨਹੀਂ ਸੁਣਿਆ ਗਾਣਾ ਕਹਿੰਦਾ ਬੰਬ ਆ ਗਿਆ ਉਹਦੇ ਮੂੰਹ ਚੰਨੀ ਆ ਗਿਆ ਮਸ਼ਹੂਰ ਹੋਇਆ ਪਿਆ ਅੱਛਾ ਹਾਂ ਸਰਪੰਚ ਕਹਿੰਦਾ ਜੀ ਉਹਨਾਂ ਰਵੀ ਕੇ ਰਿਸ਼ਤਾ ਕਰਾ ਪੁੱਛ ਲੈਂਦੇ ਹਾਂ ਕਰਾ ਹੀ ਦਿੰਦੇ ਹਾਂ ਆਪਾਂ ਦਾ ਕੀ ਕੰਮ ਚੱਲ ਆਇਆ ਰਿਸ਼ਤਾ ਕਰਾਈਏ ਸਰਪੰਚ ਵਾਜਾ ਭਾਈ ਆ ਜਾ ਨੰਗੇ ਕੌਣ ਹੈ ਹੋਣਾ ਕੌਣ ਹੈ ਚੰਨੀ ਹੈ ਆਈ ਸ਼ਾਬਾ ਸਤਿ ਸ਼੍ਰੀ ਅਕਾਲ ਤੇ ਹੋਰ ਜੀ ਸਰਪੰਚ ਸਾਹਿਬ ਜੀ ਕਿੱਦਾਂ ਵਧੀਆ ਤੂੰ ਕਿਵੇਂ ਅੱਜ ਇੱਧਰ ਭੁੱਲ ਕੇ ਆ ਗਿਆ ਉਹ ਭੁੱਲ ਕੇ ਨਹੀਂ ਹਾਂ ਚੌਕੀਦਾਰ ਦਾ ਕੀ ਕੰਮ ਹੁੰਦਾ ਹੁੱਕਾ ਦੇਣਾ ਉਹੀ ਕੰਮ ਮੇਰਾ ਵਿਚੋਲਾ ਅੱਛਾ ਤੇ ਕੰਮ ਰੱਖਦਾ ਆਪਾਂ ਕੋਈ ਰੱਖਦੇ ਨਹੀਂ ਓਲਾ ਜੇ ਮੈਂ ਰਿਸ਼ਤੇ ਨਾ ਕਰਾਉਂਦਾ ਨਾ
ਅੱਧਾ ਪੰਜਾਬ ਕੁਵਾਰਾ ਮਰ ਜਾਣਾ ਸੀ ਤੇ ਇਹੀ ਗੱਲ ਮੈਂ ਤੁਹਾਡੇ ਘਰੇ ਆਇਆ ਤੇਰੇ ਮੁੰਡੇ ਦਾ ਰਿਸ਼ਤਾ ਲੈ ਕੇ ਮੇਰੇ ਮੁੰਡੇ ਦਾ ਰਿਸ਼ਤਾ ਹੋਰ ਹਾਲ ਤਾਂ ਸਾਡੀ ਕੋਈ ਰਹੇ ਨਹੀਂ ਰਿਸ਼ਤਾ ਲੈਣ ਦੀ ਉਹ ਰਹੇ ਤੇ ਕੀ ਹੁੰਦੇ ਰਹਿ ਤੇ ਬਣ ਗਈ ਬਸ ਐ ਸਮਝ ਲੈ ਜਦੋਂ ਚੰਨੀ ਵਿਚੋਲਾ ਆ ਗਿਆ ਤੇ ਕੰਮ ਹੋ ਗਿਆ ਪਤੇ ਆ ਲੈ ਕੁੜੀ ਦੇਖ ਨਹੀਂ ਇਹ ਤੇ ਤੇਰੀ ਗੱਲ ਠੀਕ ਹੈ ਹਲੇ ਮੁੰਡੇ ਨੂੰ ਕੋਈ ਕਾਰੋਬਾਰ ਹੀ ਨਹੀਂ ਕਰਿਆ ਇਸਦਾ ਬਾਹਰ ਭੇਜਣ ਵਾਸਤੇ ਥੋੜਦੇ ਆ ਵੀ ਜਾ ਕੋਈ ਇੱਥੇ ਕਾਰੋਬਾਰ ਚਲਾ ਲੇ ਉਹ ਬਾਅਦ ਚ ਹੋਈ ਜਾਣਗੇ ਕੰਮ ਇੱਕ ਵਾਰੀ ਰਿਸ਼ਤਾ ਕੁੜੀ ਵਿਆਹ ਲਓ ਤੇ ਰੋਟੀਆਂ ਪੱਕਦੀਆਂ ਹੋ ਜਾਣਗੀਆਂ ਬਹਿ ਕੇ ਖਾ ਲਿਆ ਕਰੋਗੇ ਗਰਮ ਗਰਮ ਰੋਟੀਆਂ ਤਾਂ ਹੁਣ ਵੀ ਪੱਕੀ ਜਾਂਦੀਆਂ ਫਿਰ ਉਹਨੂੰ ਕਿੱਥੋਂ ਖਵਾਵਾਂਗੇ ਖਾਤਾ ਪੈਸਾ ਤਾਂ ਇੱਧਰ ਲਾ ਦੇਵਾਂਗੇ ਇੰਨਾ ਪੈਸਾ ਸਰਪੰਚ ਨਾਲ ਵੱਧ ਚੜਾਈ ਤੇ ਥੋੜੀ ਹੈ ਕਾ ਵਾਧੂ ਪਿਆ ਅਗਲਾ ਨਹੀਂ ਮੁੱਕਦਾ ਤੁਹਾਡੇ ਕੋਲ ਤੇ ਗੱਲਾਂ ਬਾਹਲੀਆਂ ਟੇਢੀਆਂ ਮਾਰਦੇ ਨੇ ਉਹ ਟੇਢੀਆਂ ਨਹੀਂ ਮੈਂ ਤਾਂ ਇਹ ਕਹਣਾ ਵੇਲੇ ਨਾਲ ਜਵਾਕ ਨੂੰ ਨਾ ਹੱਥ ਕੜੀ ਲਾਉਣੀ ਚਾਹੀਦੀ ਹੈ ਮੁੜ ਕੇ ਵੇਲਾ ਲਾਂਗੇ ਜਾਂ ਔਖਾ ਹੋ ਜਾਂਦਾ ਤੇਰੀ ਗੱਲ ਠੀਕ ਹੈ ਹੁਣ ਦੇਖ ਮੈਂ ਇੱਥੋਂ ਦਾ ਕੰਮ ਧੰਦਾ ਹੁੰਦਾ ਨਹੀਂ ਹੈ ਗੇੜਾ ਮਾਰ ਜੂਗਾ ਖੇਤ ਗੇੜਾ ਮਾਰਿਆ ਚੱਲ ਤੇਰੀ ਗੱਲ ਸਮਝ ਗਏ ਨਗਦ ਪੈਸੇ ਵੀ ਨੇ ਕੋਲੇ ਹੁਣ ਕਦੇ ਤਾਂ ਮੁੰਡਾ ਕਹਿੰਦਾ ਬਾਪੂ ਕੋਠੀ ਪਾ ਲੈ ਕਦੇ ਕਹਿੰਦਾ ਗੱਡੀ ਲੈਣੀ ਹੈ ਹੈ ਮੈਂ ਤਾਂ ਉਹਨੂੰ ਬਾਹਰ ਅੰਦਰ ਜਾਣ ਤੋਂ ਵੀ ਕਹਿੰਦਾ ਰਹਿੰਦਾ ਵੀ ਤੂੰ ਮੁੰਡਿਆਂ ਨਾਲ ਨਾ ਰਲਿਆ ਕਰ ਬਾਹਰ ਉਹੀ ਮੈਂ ਆਹੀ ਗੱਲ ਤੈਨੂੰ ਕਹਿਣ ਲੱਗੇ ਉਹ ਮੁੰਡਿਆਂ ਨਾਲ ਬਾਬਾ ਰਲਣ ਲੱਗਿਆ ਮਾੜਾ ਮੋਟਾ ਮੈਂ ਕਿਹਾ ਮੂੰਹ ਨਾ ਮਾਰਨ ਲੱਗ ਜੇ ਨਸ਼ੇ ਪੱਤੇ ਨੂੰ ਮਾੜਾ ਬਚਤ ਰਹਿ ਤਾਂ ਹੀ ਕਹਿਣਾ ਮੈਂ ਰਿਸ਼ਤਾ ਕਰ ਲਾ ਉਹਦਾ ਵਧੀਆ ਰਹੇਗਾ ਨਾ ਹੁਣ ਤੂੰ ਬਜੋਲਪਣੇ ਦੀ ਵੀ ਕੰਮ ਕਰਨਾ ਕਿ ਮੁੰਡਿਆਂ ਦੀ ਬਾਹਰ ਵੀ ਨਿਗਾਹ ਰੱਖਣਾ ਲੈ ਉਹ ਮੇਰਾ ਕੰਮ ਕੀ ਹੈ 24 ਘੰਟੇ ਇਹੀ ਨਿਗਾਹ ਰੱਖਦੇ ਨਾ ਬਈ ਸੂਰ ਕੀ ਬਚੋਲੇ ਦਾ ਕੰਮ ਕੀ ਹੁੰਦਾ ਸਾਰੇ ਨਿਗਾਹ ਰੱਖਦੇ ਵੀ ਇਹ ਕੁੜੀ ਕਿੱਧਰ ਜਾਂਦੀ ਹੈ ਮੁੰਡਾ ਕਿੱਧਰ ਜਾਂਦਾ ਕਿੱਧਰ ਗੜਬੜ ਸਾਰੀ ਸਾਰਾ ਕੁਝ ਪਤਾ ਰੱਖਣਾ ਪੈਂਦਾ ਮੈਨੂੰ ਤਾਂ ਹੀ ਤਾਂ ਚੰਨੀ ਬਚੋਲਾ ਕਹਿੰਦੇ ਆ ਬਚੋਲੇ ਵਾਲੀ ਗੱਲ ਤਾਂ ਨਾ ਮੈਂ ਮੰਨ ਗਿਆ ਜਮਾ ਹਾਂ ਆ ਜਿਹੜੀ ਗੱਲ ਤੂੰ ਹੁਣ ਮੇਰੇ ਕੋਲੇ ਕਰੀ ਹੈ ਨਾ ਇਹ ਮੈਂ ਨਵੀਂ ਸੁਣਨਾ ਤੇਥੋਂ ਉਹ ਦੇਖ ਮੈਂ ਤੈਨੂੰ ਪਹਿਲੀ ਗੱਲ ਮੇਰਾ ਜ਼ਿੰਦਗੀ ਦਾ ਰੂਲ ਹੈ ਸਿੱਧਾ ਬੋਲਣਾ ਸੱਚ ਬੋਲਣਾ ਤੇ ਮੂੰਹ ਤੇ ਬੋਲਣਾ ਜਿਹੜੇ ਆਪਣੇ ਹੁੰਦੇ ਸਮਝ ਜਾਂਦੇ ਬਗਾਨੇ ਹੁੰਦੇ ਦੂਰ ਹੋ ਜਾਂਦੇ ਇਹੀ ਗੱਲ ਮੇਰਾ ਅਸੂਲ ਹੈ ਤਾਂ ਹੀ ਤੈਨੂੰ ਮੈਂ ਕਹਿਣਾ ਮੁੰਡਾ ਬਚਤ ਰੱਖੀ ਮਾੜੀ ਮੋਟੀ ਤੇਰੀ ਗੱਲ ਮੇਰੇ ਕੰਨ ਚ ਪੈ ਗਈ ਹਾਂ ਹੁਣ ਮੁੰਡੇ ਨੂੰ ਆਉਣ ਦੇ ਬਾਹਰੋਂ ਠੀਕ ਹੈ ਉਹਨੂੰ ਮੈਂ ਨਹੀਂ ਕਹਿੰਦਾ ਵੀ ਕੋਈ ਗੱਲਬਾਤ ਤੇਰੀ ਬਾਹਰੋਂ ਆਈ ਹੈ ਦੇਖ ਪਹਿਲਾਂ ਸਰਪੰਚ ਨੂੰ ਕਿੱਡਾ ਵੱਡਾ ਲਾਂਭਾ ਆਇਆ ਹਾਂ ਉਹ ਬੜਾ ਕੰਮ ਉਹਦਾ ਸਰਪੰਚ ਹੀ ਰੋਲੀ ਜਾਂਦਾ ਹੈ ਉਹਦੇ ਸਰਪੰਚ ਦੇਖ ਦੇਖ ਸਰਪੰਚਾਂ ਤੋਂ ਮੰਦਾ ਤੇਰੀ ਗੱਲ ਕਿਹੜੇ ਅੱਜ ਕੱਲ ਆ ਜਨਮ ਦਿਨ ਜੀ ਨਹੀਂ ਮਨਾਉਂਦੇ ਮੋਟਰਾਂ ਤੇ ਹਾਂ ਇਹ ਬਹੁਤ ਕੰਮ ਇਹ ਪਹਿਲਾਂ ਸ਼ੁਰੂ ਹੁੰਦੇ ਬੀਅਰ ਤੋਂ ਬੀਅਰ ਲਾਉਣ ਲੱਗ ਜਾਂਦੇ ਆ ਉਦੋਂ ਬਾਅਦ ਨਚਾਏ ਮਾੜਾ ਮਾੜਾ ਘਟ ਜਾਂਦੇ ਫਿਰ ਦਾਰੂ ਤੇ ਆ ਜਾਂਦੇ ਆ ਪਰ ਦਾਰੂ ਘਟ ਕਰਦੇ ਫਿਰ ਆ ਚਿੱਟੇ ਤੇ ਆ ਜਾਂਦੇ ਫਿਰ ਸੌਂਕ ਸੌਂਕ ਚ ਲੱਗ ਜਾਂਦੇ ਆ ਤਾਂ ਕਰਕੇ ਕਹਿੰਦਾ ਪਹਿਲਾਂ ਹੀ ਜੁੜ ਕਰਦੇ ਕੰਮ ਕੋਈ ਚਾਰ ਜਦੋਂ ਬੰਦੇ ਨਾ ਮੰਡੀਰ ਚ ਰਲ ਜਾਂਦੇ ਨੇ ਇਹ ਕੰਮ ਹੁੰਦੇ ਨੇ ਉਦੋਂ ਮੈਂ ਇਹ ਗੱਲ ਪਹਿਲਾਂ ਵੀ ਰੋਕੀ ਸੀ ਰਿਸ਼ਤੇ ਬਾਰੇ ਕੋਈ ਗੱਲ ਜਿਹੜੀ ਕਰੀ ਹੈ ਨਾ ਇਹ ਵੀ ਮੈਂ ਸਮਝ ਗਿਆ ਪਰ ਆ ਜਿਹੜੀ ਗੱਲ ਮੈਨੂੰ ਤੂੰ ਦੂਜੀ ਦੱਸੀ ਹੈ ਉਹਨੂੰ ਮੁੰਡੇ ਨੂੰ ਆਉਂਦੇ ਕਰੇ ਨਾਲੇ ਤਾਂ ਆਪਾਂ ਉਹਦੇ ਵਿਆਹ ਬਾਰੇ ਪੁੱਛ ਲਾਂਗੇ ਹਾਂ ਉਹ ਪੁੱਛਣਾ ਕੀ ਹੈ ਜੇ ਵਿਆਹ ਕਰਤਾ ਉਹਦਾ ਉਹਦੀ ਫੋਨ ਕਰਦਿਆ ਕਰੋ ਆ ਜੂ ਜੀ 7-8 ਵਜੇ ਘਰੇ ਵੜ ਜਾ ਕਰੂ ਹੁਣ ਕਿਤੇ 12-12 ਤੱਕ ਮੰਡੀਰ ਨਾਲ ਰਲਿਆ ਕਰੂ ਉਹ ਮੰਡੀਰ ਤੋਂ ਖਾਇਆ ਛੁੱਟ ਕੇ ਤੇ ਆਪੀ ਨਸ਼ਿਆਂ ਦਾ ਛੁੱਟ ਜੂਗਾ ਫਿਰ ਮੈਂ ਦੱਸਦਾ ਕਿ ਮੰਡੀਰ ਨਾਲ ਜਾ ਰਹੀ ਪੈ ਗਈ ਇੱਕ ਵਾਰੀ ਫਿਰ ਛੁਡਾਉਣੀ ਬਹੁਤ ਔਖੀ ਹੈ ਉਹ ਚੰਨੀ ਗੱਲ ਸੁਣ ਹੁਣ ਵਿਆਹ ਮੈਂ ਤਾਂ ਨਹੀਂ ਕਰਾਉਣਾ ਵਿਆਹ ਤਾਂ ਮੁੰਡੇ ਨਹੀਂ ਕਰਾਉਣਾ ਰਾਏ ਤਾਂ ਲੈਣੀ ਪਊ ਉਹ ਕਰਨਾ ਤੂੰ ਆ ਘਰ ਰਾਏ ਲੈ ਰਾਏ ਰੂ ਨਹੀਂ ਲਈਦੀ ਹੁੰਦੀ ਮੇਰੀ ਗੱਲ ਸੁਣ ਵੀ ਹੁਣ ਤੂੰ ਕਹਿਣਾ ਨਾ ਜੇ ਉਹਦੀ ਰਾਏ ਨਾ ਲਈ ਅੱਜ ਕੱਲ ਦੇ ਮੁੰਡੇ ਦਾ ਕਈ ਵਾਰ ਦੋਨੇ ਆ ਜਾਂਦੇ ਨੇ ਨਾਲੇ ਬਹੂ ਨੂੰ ਲੈ ਆਉਂਦੇ ਐ ਨਾਲੇ ਆਪ ਆ ਜਾਂਦੇ ਨੇ ਮੈਂ ਇਸ ਗੱਲ ਤੋਂ ਵੀ ਡਰਦਾ ਕੱਲ ਨਸ਼ੇ ਤੋਂ ਕਰ ਲਈ ਰਾਏ ਫਿਰ ਤੂੰ ਹਾਂ ਤੂੰ ਫੇਰ ਮਾਰੀ ਗੇੜਾ ਚੱਲ ਫਿਰ ਮਾਰ ਤੂੰ ਫੋਨ ਕਰਦੀ ਮੇਰਾ ਹੈਗਾ ਹਾਂ ਠੀਕ ਹੈ ਕੋਈ ਨੰਬਰ 9899 ਨਾਲੇ ਆ ਗੱਲ ਨਾ ਤੇਰੀ ਸੱਤੀ ਨਾ ਨਿਕਲ ਜੇ ਕਿਤੇ ਮੈਂ ਤੈਨੂੰ ਦੱਸਾਂ ਉਹ ਮੈਂ ਤੈਨੂੰ ਤਾਂ ਕਰਾਂਗਾ ਹੁਣ ਜਵਾਨੀ ਪੀੜਾ ਮਾੜਾ ਮੋਟਾ ਚਸਕਾ ਲੈ ਇੱਕ ਵਾਰੀ ਜੀਵ ਤੇ ਲੱਗ ਗਿਆ ਨਸ਼ਾ ਇਹ ਬਾਅਦ ਚਸਕਾ ਮਾੜਾ ਪੈਂਦਾ ਹੈ ਵੀਰਾ ਇਹ ਤਾਂ ਕਰਕੇ ਕਹਿਣਾ ਮੈਂ ਨਹੀਂ ਮੈਂ ਖਿਆਲ ਰੱਖੂਗਾ ਗੱਲ ਤੂੰ ਆਪਦਾ ਸਰਪੰਚ ਆ ਤਾਂ ਕਰਕੇ ਤੇਰੀ ਪਹੁੰਚ ਬੜੀ ਹੈ ਨਵੀਂ ਗੱਲ ਹੀ ਦੱਸ ਗਿਆ ਮੈਂ ਤਾਂ ਉਹਨੂੰ ਰੋਕਦਾ ਸੀ ਕਿਤੇ ਹੋਰ ਨਾ ਜੱਬ ਪੈ ਜੇ ਲੱਗਦਾ ਤਾਂ ਇਹ ਨਹੀਂ ਨੀਵੀਂ ਜੀ ਪਾ ਕੇ ਗੱਲਾਂ ਕਰੀ ਜਾਂਦਾ ਮੋਬਾਈਲ 'ਚ ਤੌਂਗਾ ਜਿਹਾ ਮਾਰੀ ਜਾਂਦਾ ਚੱਲ ਆਉਣ ਦੇ ਘਰਦਿਆਂ ਨਾਲ ਵੀ ਗੱਲ ਕਰਦੇ ਹਾਂ ਫਿਰ ਉਹਨੂੰ ਬਿਠਾ ਕੇ ਪੁੱਛਦੇ ਹਾਂ ਵੀ ਭਾਈ ਦੱਸ ਇਹ ਕਿਉਂ ਕਰਦੇ ਤੂੰ ਕੋਈ ਹੋਰ ਨਾ ਵੱਡਾ ਕੰਮ ਛੇੜ ਦੀ ਉਹਨੂੰ ਤਾਂ ਲਾਂਭਾ ਹੀ ਆਇਆ ਕਿਤੇ ਖਾਣ ਹੀ ਲੱਗ ਜੇ ਹੋਰ ਜੱਬ ਪੈ ਜੇ ਮੰਮੀ ਹੁਣ ਆਪਾਂ ਕਿੱਥੇ ਜਾਵਾਂਗੇ ਕਿੱਥੇ ਜਾਣਾ ਪੁੱਤ ਨਾ ਤਾਂ ਤੂੰ ਉਦੋਂ ਦੇਖਿਆ ਕਾਗਜ਼ਾਂ ਸਾਈਨ ਕਰਤੇ ਆਪਾਂ ਤਾਂ ਨਹੀਂ ਹੋ ਗਏ ਦੋਨੇ ਹੁਣ ਆਪਣੇ ਹੱਥ ਪੱਲੇ ਕੀ ਰਹਿ ਗਿਆ ਕੱਲਾ ਰੋਣ ਹੀ ਰਹਿ ਗਿਆ ਪੁੱਤ ਕੀ ਕਰਾਂ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਅਜੇ ਤੇਰਾ ਵਿਆਹ ਕਰਨਾ ਦੱਸ ਮੈਂ ਕਿੱਧਰ ਨੂੰ ਜਾਊਂਗੀ ਜਵਾਨ ਲੈ ਕੇ ਮੈਂ ਚੁੱਪ ਕਰ ਜੋ ਪੁੱਤ ਕੱਲਾ ਰੋਣ ਪੱਲੇ ਮੇਰੇ ਮੈਂ ਕੀ ਕਰਾਂ ਕਿਹਨੂੰ ਦੱਸਾਂ ਆਪਦਾ ਹਾਲ ਕੀ ਗੱਲ ਹੋ ਗਈ ਪੁੱਤ ਪੁੱਤ ਕੀ ਗੱਲ ਹੋ ਗਈ ਹਾਂ ਬਾਈ ਜੀ ਕੀ ਦੱਸੀਏ ਤੈਨੂੰ ਸਾਡਾ ਦੁੱਖ ਤਾਂ ਬਹੁਤ ਵੱਡਾ ਕੀ ਦੱਸੀਏ ਕਿਸੇ ਕੋਲੇ ਹੱਲ ਨਹੀਂ ਸਾਡੇ ਦੁੱਖ ਦਾ ਨਾ ਕੋਈ ਗੱਲ ਤਾਂ ਹੋਈ ਹੋਊਗੀ ਗੱਲ ਦੱਸੋ ਬਾਈ ਘਰ ਬਾਹਰ ਸੀ ਜਿਹੜਾ ਮੇਰੀ ਸੱਸ ਨੇ ਸਾਡੇ ਤੋਂ ਧੋਖੇ ਨਾਲ ਹੁੱਕ ਕਰ ਲਿਆ ਖੋ ਲਿਆ ਸੈਨ ਕਰਵਾ ਲਏ ਸਾਡੇ ਅੱਜ ਹੱਥ ਪੱਲੇ ਕੁਛ ਨਹੀਂ ਮੇਰੇ ਘਰ ਵਾਲਾ ਮੁੱਕ ਗਿਆ ਹੁਣ ਦੱਸ ਕਿੱਧਰ ਜਾਈਏ ਤੁਸੀਂ ਮੇਰੇ ਨਾਲ ਚੱਲੋ ਮੈਂ ਨਾ ਪਿੰਡ ਦਾ ਸਰਪੰਚ ਹੀ ਹਾਂਗਾ ਅੱਜ
ਆਪ ਕਰਦੇ ਗੱਲਬਾਤ ਰਾਤ ਨਹੀਂ ਹੁੰਦੀ ਆ ਜਾਓ ਖੜਾ ਹੋ ਮਾੜਾ ਜਾ ਆ ਜਾਓ ਕਰਾਂਗੇ ਕੋਈ ਹੱਲ ਆ ਜਾਓ ਰੋਜ਼ ਤਾਂ ਨਹੀਂ ਕੋਈ ਹੱਲ ਬਣਦਾ ਹੁੰਦਾ ਆ ਜਾਓ ਅੱਜ ਪੁੱਤ ਆ ਜਾਓ ਹੁਣ ਦੱਸੋ ਪਹਿਲਾਂ ਕੀ ਗੱਲ ਹੋਈ ਭਾਈ ਮੇਰੇ ਘਰ ਵਾਲਾ ਮੁੱਕ ਗਿਆ ਤੇ ਮੇਰੀ ਸੱਸ ਨੇ ਸਾਡੇ ਨਾਲ ਧੋਖੇ ਨਾਲ ਘਰ ਖੋ ਲਿਆ ਅੱਜ ਸਾਡੇ ਪਤਲੇ ਕੁਛ ਨਹੀਂ ਹੈਗਾ ਘਰ ਖੋਲਿਆ ਹਾਂ ਸਾਈਨ ਕਰਵਾ ਲੇ ਕਾਗਜ਼ ਤੇ ਅੱਗੇ ਤੁਹਾਨੂੰ ਮੈਂ ਪੈਸੇ ਲਿਆ ਕੇ ਦੇਵਾਂਗੀ ਬਸ ਅੰਕਲ ਜੀ ਗਲਤੀ ਸਾਡੇ ਤੇ ਹੋ ਗਈ ਵੀ ਅਸੀਂ ਪੜਿਆ ਨਹੀਂ ਹੈਗਾ ਪੇਪਰ ਹਾਂ ਅੱਛਾ ਵੀ ਸਾਈਨ ਕਰਾ ਕੇ ਵੀ ਤੁਹਾਨੂੰ ਮੈਂ ਪੈਸੇ ਦੇ ਚੁੱਕੀ ਹਾਂ ਪੈਸੇ ਤੁਹਾਨੂੰ ਦਿੱਤੇ ਨਹੀਂ ਪੈਸੇ ਸਾਨੂੰ ਦਿੱਤੇ ਨਹੀਂ ਬਾਈ ਜੀ ਤੇ ਹੁਣ ਕਹਿੰਦੀ ਵੀ ਮੈਂ ਪੈਸੇ ਦੇਤੇ ਤੁਸੀਂ ਘਰੋਂ ਬਾਹਰ ਜਾਓ ਆਹੀ ਗੱਲ ਹੋਈ ਆ ਆਹੀ ਗੱਲ ਹੋਈ ਆ ਅੱਛਾ ਠੀਕ ਹੈ ਚਲੋ ਕੋਈ ਗੱਲ ਨਹੀਂ ਕੋਈ ਇਹਦਾ ਵੀ ਕਰਦੇ ਹਾਂ ਹੀਲਾ ਕੋਈ ਗੱਲ ਨਹੀਂ ਤੁਸੀਂ ਮੈਨੂੰ ਐਡਰੈਸ ਦੇ ਦਿਓ ਤੇਰਾ ਟਾਈਮ ਕੱਢ ਕੇ ਮੈਂ ਇਹਦੇ ਕੋਲ ਜਾ ਕੇ ਆਊਂਗਾ ਸਮਝਾ ਕੇ ਆਊਂਗਾ ਠੀਕ ਹੈ ਪੁੱਤਾ ਤੁਸੀਂ ਐਂ ਕਰੋ ਜਿੰਨਾ ਕੋਈ ਹੱਲ ਨਹੀਂ ਹੁੰਦਾ ਇੱਕ ਦਿਨ ਦੋ ਦਿਨ ਇੱਥੇ ਤੁਸੀਂ ਮੇਰੇ ਘਰੇ ਰੋਕੋ ਠੀਕ ਹੈ ਇੱਥੇ ਤੁਹਾਨੂੰ ਡਰ ਨਾਲ ਤੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਬਾਈ ਜੀ ਅਸੀਂ ਕਿਵੇਂ ਰਹੀਏ ਲੋਕ ਕੀ ਕਹਿਣਗੇ ਮੈਂ ਕੁੜੀ ਲੈ ਕੇ ਤੇਰੇ ਘਰੇ ਕਿਵੇਂ ਬੈਠ ਜਾ ਉਹ ਭਾਈ ਲੋਕਾਂ ਨੇ ਕਹਿਣਾ ਗਾ ਲੋਕਾਂ ਨੂੰ ਸਾਰਾ ਪਤਾ ਹੀ ਹੈ ਮੇਰੇ ਪਿੰਡ 'ਚ ਪਤਾ ਹੀ ਹੁੰਦਾ ਬੰਦੇ ਦਾ ਦੇਖ ਮੇਰਾ ਫਰਜ਼ ਬਣਦਾ ਤੁਸੀਂ ਮੇਰੇ ਪਿੰਡ 'ਚ ਆਏ ਹੋ ਜੇ ਕੋਈ ਬੰਦਾ ਤੁਸੀਂ ਗਲਤ ਬੰਦੇ ਕੋਲ ਵਾ ਕੇ ਨਾ ਅੱਜ ਕੱਲ੍ਹ ਟਾਈਮ ਨਹੀਂ ਗਾ ਜੇ ਤੂੰ ਇਕੱਲੀ ਹੁੰਦੀ ਗੱਲ ਕੋਈ ਹੋਰ ਸੀ ਨਾ ਤੇਰੇ ਬਰੋਬਰ ਦੀ ਧੀ ਆ ਗਈ ਤੁਸੀਂ ਕਿੱਥੇ ਜਾਓਗੇ ਬਸ ਬਾਈ ਐਂ ਸੀਗਾ ਕਿਸੇ ਰਿਸ਼ਤੇਦਾਰੀ 'ਚ ਲੈ ਜਾ ਜਵਾਕੜੀ ਨੂੰ ਭਾਈ ਰਿਸ਼ਤੇਦਾਰੀ 'ਚ ਕਿੰਨਾ ਚਿਰ ਬਹਾਏਗੀ ਕੋਈ ਹੱਲ ਹੋ ਜੂਗਾ ਤੁਸੀਂ ਜਾਓ ਮੈਂ ਉਹਦੇ ਨਾਲ ਗੱਲਬਾਤ ਕਰਦਾ ਜਾ ਕੇ ਜਦੋਂ ਆਪਾਂ ਗੱਲਬਾਤ ਕਰ ਲਈ ਫਿਰ ਕੋਈ ਆਪਾਂ ਗੱਲ ਰਾਹ ਪਾ ਲਾਂਗੇ ਕੋਈ ਇੱਥੇ ਤੁਹਾਨੂੰ ਕੋਈ ਡਰਨ ਵਾਲੀ ਗੱਲ ਨਹੀਂ ਗੀ ਤੁਹਾਡਾ ਆਪਦੇ ਘਰ ਸਮਝੋ ਇਹ ਪੁੱਤ ਚਲ ਬਾਈ ਜਿਵੇਂ ਤੈਨੂੰ ਠੀਕ ਲੱਗਦਾ ਹੈਗਾ ਕੋਈ ਹੱਲ ਤਾਂ ਹੋ ਜੂ ਪਰ ਮੈਂ ਤੁਹਾਨੂੰ ਇਹ ਪੁੱਛਦੀ ਹਾਂ ਕੋਈ ਹੱਲ ਤਾਂ ਹੋ ਜੂਗਾ ਨਾ ਮੈਂ ਜਾ ਕੇ ਉਹਦੇ ਨਾਲ ਗੱਲ ਕਰੂੰਗਾ ਗੱਲ ਕਰੀ ਤੋਂ ਹੱਲ ਹੁੰਦਾ ਹੁੰਦਾ ਆਪਾਂ ਗੱਲ ਕਰ ਲਾਂਗੇ ਗੱਲ ਕਰੀ ਤੋਂ ਗੱਲ ਰਾਹ ਪੈ ਜੂਗੀ ਤੁਹਾਨੂੰ ਇੱਥੇ ਕੋਈ ਨਹੀਂ ਬੇਝਿਜਕ ਤੁਸੀਂ ਰਹੋ ਠੀਕ ਹੈ ਪੁੱਤ ਠੀਕ ਹੈ ਆਹੋ ਕੋਈ ਗੱਲ ਨਹੀਂ ਤੁਸੀਂ ਐਂ ਕਰੋ ਆਪਣੇ ਘਰ ਬਾਹਰ ਸੋਈ ਰਹੀ ਹੈ ਚਾਹ ਪਾਣੀ ਪੀ ਲਓ ਨਾਲ ਬਣਾ ਕੇ ਰੋਟੀ ਖਾ ਲਓ ਕੋਈ ਨਾ ਚਲ ਠੀਕ ਹੈ ਆਹੋ ਕਰ ਲਓ ਕੰਮ ਆ ਜਾ ਪੁੱਤ ਜਾਓ ਮੇਰੇ ਸ਼ੇਰ ਆਹ ਤਾਂ ਕਮਾਲ ਹੀ ਹੋ ਗਈ ਇਹੀ ਦੁਨੀਆਂ ਵੀ ਪਈ ਅੱਜ ਕੱਲ੍ਹ ਵੀ ਚੱਲ ਜੇ ਮਨ ਵਾਲਾ ਮਰ ਗਿਆ ਫਿਰ ਕਿੱਡੀ ਗੱਲ ਹੋ ਗਈ ਹੈ ਤਾਂ ਤੁਹਾਡੇ ਹੀ ਆ ਕਮਾਲ ਹੋਈ ਪਈ ਹੈ ਆਹ ਦੁਨੀਆਂ 'ਤੇ ਕਹਿੰਦੇ ਹੁੰਦੇ ਕਲਯੁੱਗ ਆ ਗਿਆ ਐਡੇ ਐਡੇ ਤੱਕ ਧੋਖੇ ਹੋ ਜਾਂਦੇ ਵੀ ਦੱਸ ਤੂੰ ਹੁਣ ਇਕੱਲੀ ਕੀ ਕਰੇਂਗੀ ਵੀ ਕੱਲ੍ਹ ਨੂੰ ਤੇਰੀ ਇਹਨਾਂ ਨੇ ਸੇਵਾ ਕਰਨੀ ਹੈ ਚਲ ਕੋਈ ਗੱਲ ਨਹੀਂ ਯਾਰ ਜਾ ਕੇ ਤਾਂ ਆਵਾਂਗੇ ਦੇਖਾਂਗੇ ਕੀ ਬੋਲਦੀ ਅਤੇ ਕੀ ਕਹਿੰਦੀ ਉਹ ਨਹੀਂ ਫਿਰ ਅੱਗੇ ਉਹਦੀ ਭਾਈ ਮਰਜ਼ੀ ਹੈ ਚਲ ਆਪਣਾ ਜਿਹੜਾ ਫਰਜ਼ ਹੈਗਾ ਆਪਾਂ ਤਾਂ ਨਿਭਾਗੇ ਨਾ ਸਰਪੰਚ ਹੋਣ ਦੇ ਨਾਂ 'ਤੇ ਆਪਣਾ ਇਹੀ ਫਰਜ਼ ਬਣਦਾ ਆਪਾਂ ਇਹਨਾਂ ਦੀ ਮਦਦ ਕਰੀਏ ਬਾਅਦ 'ਚ ਦੇਖਾਂਗੇ ਕਿਹੜਾ ਕੁਛ ਹੋਊਗਾ ਬਾਪੂ ਆਹ ਤੁਹਾਨੂੰ ਲੇਡੀਜ਼ ਕਿਉਂ ਨੇ ਕਿ ਕੰਮ ਵਾਲੀ ਰੱਖ ਲਈਆਂ ਉਹ ਕੰਮ ਵਾਲੀ ਰੱਖੀ ਪੁੱਤਾ ਇਹ ਤਾਂ ਕਹਿੰਦੇ ਹੁੰਦੇ ਵਿਵਸਥਾ ਦੇ ਮਾਰੇ ਪਿਆ ਉਹ ਮੈਂ ਤਾਂ ਇੱਧਰ ਤੁਰਿਆ ਆਉਂਦਾ ਸੀਗਾ ਉਹ ਦਾਨੇ ਕੇ ਗਿਆ ਸੀਗਾ ਰੌਲਾ ਜਿਹਾ ਸੀਗਾ ਅਤੇ ਉੱਧਰੋਂ ਅਤੇ ਰਾਹ 'ਚ ਬੈਠਿਆਂ ਰੋਈ ਜਾਂਦੀਆਂ ਸੀਗੀਆਂ ਮਾਵਾਂ ਧੀਆਂ ਉਹ ਮੈਂ ਕੁਦਰਤੀ ਪੁੱਛ ਲਿਆ ਮੈਨੂੰ ਉੱਪਰ ਜਿਹਾ ਲੱਗੇ ਮਹਾਂ ਪਿੰਡ 'ਚ ਆਪਣੇ ਬੰਦੇ ਤਾਂ ਦੇਖੇ ਨਹੀਂ ਲੱਗਦੇ ਮਹਾਂ ਭਾਈ ਕੀ ਗੱਲ ਹੋਊਗੀ ਅਤੇ ਫਿਰ ਇਹਨੂੰ ਮੈਂ ਘਰੇ ਲਿਆ ਘਰੇ ਲਿਆ ਕੇ ਸਾਰੀ ਗੱਲਬਾਤ ਪੁੱਛੀ ਅਤੇ ਇਹਨਾਂ ਨਾਲ ਵੀ ਬਹੁਤ ਗਲਤ ਹੋਇਆ ਪਿਆ ਵਿਚਾਰਿਆਂ ਨਾਲ ਘਰ ਵਾਲਿਆਂ ਦੀ ਡੈਥ ਹੋ ਗਈ ਸੀਗੀ ਸੱਸ ਸੀਗੀ ਸੱਸ ਕਹਿੰਦੇ ਤਲਾਕ ਆ ਗਈ ਅਤੇ ਉਹਨੇ ਸਾਈਨ ਸੂਨ ਕਰਾ ਕੇ ਕਿਸੇ ਕਾਗਜ਼ 'ਤੇ ਕਹਿੰਦੇ ਤੁਹਾਨੂੰ ਪੈਸੇ ਦੇ ਤੇ ਅਤੇ ਘਰੋਂ ਬਾਹਰ ਕੱਢਤਾ ਹੁਣ ਕਹਿੰਦੇ ਅਸੀਂ ਕੁਛ ਕਰ ਨਹੀਂ ਸਕਦੇ ਜਦੋਂ ਹੱਥੇ ਵੜਾ ਰਹੇ ਉਹ ਮੈਂ ਕਿਹਾ ਭਾਈ ਕੋਈ ਗੱਲ ਨਹੀਂ ਮੈਂ ਕਰਕੇ ਦੇਖ ਲੂੰ ਗੱਲਬਾਤ ਇੱਕ ਦਿਨ ਦੋ ਦਿਨ ਤੁਸੀਂ ਇੱਥੇ ਰੋਕੋ ਕੋਈ ਗੱਲ ਨਹੀਂ ਰਹਿਣਗੇ ਆਪਣੇ ਘਰੇ ਦੋ ਚਾਰ ਦਿਨ ਹਾਂ ਮੈਂ ਤੁਸੀਂ ਇੱਥੇ ਰਹੋ ਕਿਹੜਾ ਕੋਈ ਡਰ ਵਾਲੀ ਗੱਲ ਆ ਗਈ ਚੱਲ ਕੋਈ ਗੱਲ ਨਹੀਂ ਭਾਈ ਤੁਸੀਂ ਆਏ ਹੋ ਮੇਰੇ ਸਰਪੰਚ ਦਾ ਵੀ ਹੱਕ ਹੁੰਦਾ ਗਾ ਜੇ ਤੁਸੀਂ ਮੇਰੇ ਪਿੰਡ 'ਚ ਆ ਗਏ ਕਿੱਥੇ ਜਾਊਂਗਾ ਨਾਲ ਕੁੜੀ ਹੈ ਤੇਰੇ ਬਗਾਨੀ ਚੱਲ ਇਕੱਲੀ ਕਹਿ ਰਹੀ ਹੁੰਦੀ ਤੂੰ ਵਗ ਜਾਂਦੀ ਅਤੇ ਗੱਲ ਪੁੱਤ ਹੋਰ ਉਹਦੇ ਨਾਲ ਮਟਿਆਲ ਕੁੜੀ ਹੈ ਮਾੜਾ ਜੀ ਨਿਗਾਹ ਰੱਖੀ ਠੀਕ ਹੈ ਕੋਈ ਗਲਤ ਹਰਕਤ ਨਹੀਂ ਚਾਹੀਦੀ ਮੈਨੂੰ ਕੋਈ ਨਹੀਂ ਬਾਪੂ ਮੇਰੀ ਫੁੱਲ ਨਿਗਾਹ ਬਸ ਠੀਕ ਹੈ ਅੱਛੇ ਗੱਲ ਦਾ ਧਿਆਨ ਰੱਖੀ ਕਿਉਂ ਆਪਣੇ ਉਹ ਮਹਿਮਾਨ ਆ ਗਏ ਅਤੇ ਮਹਿਮਾਨ ਬਣਾ ਕੇ ਆਪਾਂ ਰੱਖਣੇ ਹੈਗੇ ਕੋਈ ਗੱਲ ਨਹੀਂ ਬਾਪੂ ਠੀਕ ਹੈ ਅਤੇ ਤੂੰ ਕਿਵੇਂ ਬਣਿਆ ਉੱਧਰ ਤੂੰ ਕਹਿੰਦੇ ਮੈਂ ਕਾਗਜ਼ ਭਰੇ ਦੁਬਾਰੇ ਉਹ ਬਾਪੂ ਦੁਬਾਰੇ ਆ ਗਿਆ ਯਾਰ ਉਹਦਾ ਦੋ ਨੰਬਰ ਘੱਟ ਗਏ ਯਾਰ ਮੇਰੇ ਦੁਬਾਰੇ ਬੈਂਕ ਵਾਲੇ ਪੇਪਰ ਜੇ ਚੋਂ ਅਤੇ ਇੱਕ ਘੱਟ ਗਏ ਅਤੇ ਦੋ ਘੱਟ ਗਏ ਮੈਨੂੰ ਨਹੀਂ ਸਮਝ ਆਉਂਦੀ ਗੱਲ ਦੀ ਮੈਂ ਤੈਨੂੰ ਪਹਿਲਾਂ ਦੱਸਿਆ ਸੀਗਾ ਭਾਈ ਮੈਨੂੰ ਦੱਸ ਨਹੀਂ ਕਿਸੇ ਨੂੰ ਮੈਂ ਕਹਿ ਦੂੰਗਾ ਉਹ ਬਾਪੂ ਨਹੀਂ ਚੱਲਦੀ ਸਿਫਾਰਸ਼ ਯਾਰ ਐਡੇ ਐਡੇ ਮੰਤਰੀ ਦੀ ਸਿਫਾਰਸ਼ ਨਹੀਂ ਚੱਲਦੀ ਆਪਣੀ ਕਿਵੇਂ ਚੱਲੂ ਭਲਾਉਣਾ ਨਾਲ ਆ ਕੇ ਸਿਫਾਰਸ਼ ਨਹੀਂ ਚੱਲਦੀ ਇਹੋ ਜਿਹਾ ਕਿਹੜਾ ਆ ਗਿਆ ਜਿੱਥੇ ਅੱਜ ਕੱਲ੍ਹ ਸਿਫਾਰਸ਼ ਨਹੀਂ ਚੱਲਦੀ ਸਭ ਕੁਝ ਚੱਲਦਾ ਪੈਸਾ ਵੀ ਚੱਲਦਾ ਗਾ
ਚਲੋ ਬਾਪੂ ਅਗਲੀ ਵਾਰ ਦੇਖ ਲਾਂਗੇ ਯਾਰ। ਵੈਸੇ ਮੇਰਾ ਤਾਂ ਇੰਟਰਸਟ ਜਿਹਾ ਘੱਟ ਹੀ ਆ ਬਾਪੂ ਨੌਕਰੀ 'ਚ ਯਾਰ, ਆਪਦਾ ਕੰਮ। ਹਾਂ ਬਸ ਕੀ ਲੋੜ ਆ, ਸਰਦਾ ਗਾ ਵਧੀਆ, ਬਸ ਪੈਸੇ ਹੈਗੇ ਆਪਾਂ ਨੂੰ, ਕੋਈ ਲੋੜ ਆ ਨੌਕਰੀ ਕਰਨ ਦੀ? ਅਸੀਂ ਤੂੰ ਅੱਜ ਨੂੰ ਮਿਲ ਜਾਂਦੀ ਨੌਕਰੀ ਤੈਨੂੰ, ਇੰਟਰਸਟ ਤੂੰ ਦਿੰਦਾ ਨੀਗਾ, ਦੇ ਲੈ ਮਾੜਾ ਮੋਟਾ, ਕਿੰਨਾ ਕੁ ਚਿਰ ਤੂੰ ਇਸ ਲਏਂਗਾ। ਚਲ ਬਾਪੂ ਠੀਕ ਆ ਯਾਰ, ਚੰਗਾ ਲੈ। ਠੀਕ ਤਾਂ ਆਪੇ ਆ ਭਾਈ, ਜਦੋਂ ਕੰਮ ਨੂੰ ਕਹਿ ਦਿੰਦੇ ਉਦੋਂ ਠੀਕ ਆ, ਅਤੇ ਨਹੀਂ ਠੀਕ ਆ ਬਸ ਐਂ ਕਹਿ ਕੇ ਲੰਘ ਜਾਊਗਾ। ਕਿਉਂਕਿ ਅੰਦਰਾਂ ਹੁਣ ਮੈਂ ਤੈਨੂੰ ਕੀ ਕਹਾਂ, ਇਹ ਤੱਕ ਤੇਰੇ ਹੱਥ ਬੰਨੇ ਹੋਏ ਤੇਰੀ ਮਾਂ ਦੇ, ਉਹਨੇ ਕਿਹਾ ਸੀਗਾ ਵੀ ਚੱਲ ਇਹਨੂੰ ਬਰੋਬਰ ਇਹਦੀ ਉਹ ਕਰੀ, ਇੱਕ ਮੈਂ ਤਾਂ ਨਹੀਂ ਕਹਿ ਸਕਦਾ, ਉਹਦਾ ਹਰ ਵਕਤ ਪੰਗਾ ਹੀ ਰਹਿੰਦਾ। ਹੈਲੋ ਤੁਸੀਂ ਕੌਣ? ਉਹ ਮੈਂ ਸਰਪੰਚ ਦਾ ਇਕੱਲਾ ਇਕੱਲਾ ਜੇਠਾ ਪੁੱਤ ਆ, ਤੁਸੀਂ ਦੱਸੋ ਤੁਹਾਡਾ ਨਾਂ ਕੀ ਆ? ਮੇਰਾ ਨਾਮ ਤਾਂ ਰੀਤ ਆ, ਤੁਹਾਨੂੰ ਕੁਛ ਚਾਹੀਦਾ? ਨਹੀਂ ਨਹੀਂ ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਮੈਨੂੰ ਤਾਂ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਮੈਂ ਆਪੇ ਲੈ ਲੈਣਾ ਹੁੰਦਾ। ਵੈਸੇ ਕਿੱਥੋਂ ਆਏ ਤੁਸੀਂ? ਮੈਂ ਤਾਂ ਤੁਹਾਡੇ ਨਾਲ ਦੇ ਪਿੰਡ ਤੋਂ ਹੀ ਹਾਂ। ਅੱਛਾ, ਪਹਿਲਾਂ ਤਾਂ ਵੈਸੇ ਮੈਨੂੰ ਕੁਝ ਦਿਖੇ ਨਹੀਂ, ਮੈਂ ਤਾਂ ਨਾਲ ਦੇ ਪਿੰਡ ਬਹੁਤ ਜਾਂਦਾ। ਬਸ ਮੈਂ ਕਦੇ ਬਾਹਰ ਹੀ ਨਹੀਂ ਨਿਕਲੀ। ਚਲੋ ਇੱਥੇ ਤੁਸੀਂ ਪੂਰੇ ਸੇਫ ਹੋ, ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ ਤਾਂ ਮੈਨੂੰ ਦੱਸ ਦਿਓ, ਇਹਨੂੰ ਆਪਣਾ ਘਰ ਹੀ ਸਮਝੋ, ਠੀਕ ਆ? ਹਾਂਜੀ ਹਾਂ, ਚਲੋ ਠੀਕ ਆ, ਦੱਸ ਦਿਓ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਈ। ਸਰਪੰਚ ਤਾਂ ਕਿੰਨਾ ਵਧੀਆ, ਇਹਦੀ ਗੱਲਾਂ ਦਾ ਮੁੰਡਾ ਨਾ ਮੈਨੂੰ ਠੀਕ ਜਿਹਾ ਨਹੀਂ ਲੱਗਦਾ। ਚਲ ਆਪਾਂ ਕੀ ਲੈਣਾ, 2 ਦਿਨ ਹੈਗੇ ਇੱਥੇ। ਆਇਆ ਪੁੱਤਰਾ। ਹਾਂਜੀ, ਇਹਦੇ ਨਾਲ ਗੱਲ ਕਰਨੀ ਸੀ ਇੱਕ। ਦੱਸੋ ਜੀ। ਸਵੇਰੇ ਤੂੰ ਆ ਮੋਬਾਈਲ ਜਾਣਾ ਚੱਕ ਕੇ ਬੈਠਾ ਕਰ, ਸਾਡੀ ਗੱਲ ਸੁਣ ਲਿਆ ਕਰ ਧਿਆਨ ਨਾਲ। ਸੁਣਦਾ ਜੀ, ਦੱਸੋ। ਸਵੇਰੇ ਵਿਆਹ ਦੀ ਗੱਲ ਕਰਦੇ ਸੀ, ਉਹ ਚੰਨੀ ਆ ਕੇ ਗਿਆ ਸੀ ਘਰੇ। ਵਿਆਹ ਨੂੰ ਮੈਂ ਇਹ ਦੱਸ, ਬੁੜਾ ਹੋ ਗਿਆ? ਬੁੜਾ ਤਾਂ ਨਹੀਂ ਹੋਇਆ, ਹੁਣ ਤੂੰ ਜਵਾਕ ਵੀ ਹੈ ਨਹੀਂ। ਬੁੜਾ ਤਾਂ ਨਹੀਂ ਹੋਇਆ, ਤੂੰ ਜਵਾਕ ਵੀ ਹੈ ਨਹੀਂ, ਹੁਣ ਨੌਜਵਾਨ ਹੈ ਤੂੰ। ਜਿਹੜੀ ਘਰ ਦੀ ਨੂੰਹ ਹੁੰਦੀ ਹੈ ਉਹ ਨੂੰਹ ਹੁੰਦੀ ਹੈ, ਉਹ ਸਾਰੀ ਜ਼ਿੰਮੇਵਾਰੀ ਸਮਝਦੀ ਹੁੰਦੀ ਹੈ, ਤੂੰ ਵੀ ਜ਼ਿੰਮੇਵਾਰੀ ਸਮਝ ਹੁਣ ਇਸ ਗੱਲ ਦੀ। ਉਹੀ ਤਾਂ ਗੱਲ ਹੈ, ਤੁਹਾਨੂੰ ਜਰਿਆ ਨਹੀਂ ਆਉਂਦਾ ਮੈਂ ਫਿਰਦਾ। ਤੂੰ ਮੈਨੂੰ ਹੋਰ ਗੱਲ ਦੱਸ ਵੀ, ਕਿਤੇ ਤੂੰ ਹੋਰ ਬਾਹਰ ਤਾਂ ਨਹੀਂ ਕੋਈ ਕਿਸੇ ਪਾਸੇ ਗੱਲਬਾਤ ਕਰੀ ਫਿਰਦਾ, ਜੇ ਕੋਈ ਤੂੰ ਹਾਂ ਹੀ ਨਹੀਂ ਕਰਦਾ? ਬਾਹਰ ਮੈਂ ਕਿਹਦੇ ਨਾਲ ਗੱਲ ਕਰਨੀ, ਮੇਰੇ ਨਾਲ ਕੌਣ ਕਰੂ, ਚੜਾਂਦਾ ਪਿਆ ਮੈਂ। ਨੌਜਵਾਨ ਹੈ, ਸੁੱਖ ਨਾਲ ਸੋਹਣਾ ਸੁਨੱਖਾ, ਤੈਨੂੰ ਕੀ ਹੋਏਗਾ, ਇਸ ਤਰ੍ਹਾਂ ਤੈਨੂੰ ਦੇਖ ਦੇਖ ਜਾਂਦੇ ਹੈਗੇ। ਤਾਂ ਹੀ ਤੁਹਾਨੂੰ ਕਹੀਏ ਨਾ, ਗੱਡੀ ਗੁੱਡੀ ਲੈ ਦੋ, ਮਾੜਾ ਮੋਟਾ ਖਰਚਾ ਆਇਆ ਕਰਾਂਗੇ। ਸਾਰੀ ਗੱਲ ਬਾਤ ਕਹਿ ਕੇ ਗਿਆ ਸੀ, ਚੁੰਨੀ ਦੇ ਰਿਸ਼ਤੇ ਰੁਸਤੇ ਨੀ ਪੂਰ ਚੜਦੇ, ਅਗਲੀ ਮਹੀਨੇ ਬਾਅਦ ਚੁੰਨੀ ਚੱਕ ਕੇ ਤੁਰ ਜੂ। ਉਹ ਹਰੇਕ ਤਾਂ ਨੀ ਇਹੋ ਜਿਹਾ ਬੰਦਾ ਹੁੰਦਾ, ਜੇ ਆਪਾਂ ਵੀ ਚੰਗੇ ਹੋਵਾਂਗੇ, ਚੰਗੀ ਤੇ ਉਹਨੂੰ ਦੇਖਭਾਲ ਰੱਖਾਂਗੇ, ਧੀਆਂ ਵਾਂਗੂ ਰੱਖਾਂਗੇ, ਤੂੰ ਚੰਗਾ ਰਹੇਗਾ ਫਿਰ ਉਹ ਕਿਉਂ ਭੱਜੂ? ਆਪਾਂ ਰੱਖਾਂ ਧੀਆਂ ਵਾਂਗੂ, ਅਗਲਾ ਚੰਨੀ ਦੇ ਅਸੀਂ ਧੀਆਂ ਵਾਂਗੂ ਰੱਖਾਂਗੇ, ਤੇਰੇ ਨਾਲ ਨੀ ਗੱਲ ਕਰਦੇ, ਅਸੀਂ ਧੀਆਂ ਵਾਂਗੂ ਰੱਖਾਂਗੇ ਕਿ ਤੂੰ ਸਹੀ ਸਹੀ ਜਿਵੇਂ ਅੱਜ ਕੱਲ੍ਹ ਸਿਆਣੇ ਮੁੰਡੇ ਰਹਿੰਦੇ ਨੇ, ਆਏ ਰਹੇਗਾ ਫਿਰ ਕਿਉਂ ਜਾਊਗੀ ਅਗਲੀ? ਬਾਅਦ ਤਾਂ ਬਦਲੀ ਜਾਂਦਾ ਬੰਦਾ, ਹੁਣ ਵਿਆਹ ਤੋਂ ਬਾਅਦ ਮੈਂ ਤਾਂ ਕਿੱਧਰ ਜਾਣਾ ਫਿਰ ਗੱਲ ਕਰ, ਗੱਲ ਦੀ ਵੀ ਮੈਂ ਅਜੇ ਕੰਮ ਕਰ ਦੇਖ ਲਾਂ, ਕੋਈ ਕੀ ਲੈਣਾ, ਵਿਆਹ ਤੋਂ ਜਦੋਂ ਮਰਜ਼ੀ ਕਰਾ ਲਾਂ। ਕੋਈ ਨਾ ਭਲਾ, ਆਪਦੇ ਤਾਂ ਕਰ ਲੈਣ ਦੋ ਮੈਨੂੰ, ਘਰ ਬਾਰ ਤਾਂ ਪਾਲ ਗਏ ਪਹਿਲਾਂ, ਫੇਰ ਤੁਸੀਂ ਤਾਂ ਵਿਆਹ ਦੀ ਇਹ 3 ਵਾਰੀ ਤੇਰੇ ਨਾਲ ਵਿਆਹ ਦੀ ਗੱਲਬਾਤ ਕੰਮ ਦੀ ਕਰੀ, ਉਦੋਂ ਤੂੰ ਚੁੱਪ ਕਰ ਗਿਆ, ਉਹਦੇ ਨੇ ਬਾਹਰ ਜਾਣ ਵਾਸਤੇ ਘਰ ਦੀ ਤੇ ਗੱਡੀ ਦੀ ਲੱਗੀ ਰਹਿੰਦੀ ਹੈ ਵੀ ਇਹ ਲੋ, ਉਹ ਜਿਹੜੇ 4 ਪੈਸੇ ਨੇ ਐਂ ਲਾ ਲਿਆ ਕਿ ਫਿਰ ਵਿਆਹ ਵੀ ਕਰਨਾ, ਤੇਰਾ ਹੋਰ ਕਾਰੋਬਾਰ ਵੀ, ਕਮਾਈ ਦਾ ਵੀ ਸਾਧਨ ਕਰਨਾ ਕੋਈ। ਕੋਈ ਨਾ, ਮੈਨੂੰ ਕੰਮ ਕਾਰ ਦੇਖ ਲੈਣ ਦੋ, ਕੋਈ ਫਿਰ ਦੇਖ ਲਾਂਗੇ। ਉਹੀ ਟਾਲ ਮਟੋਲ ਕਰੀ, ਮੈਨੂੰ ਨੀ ਪਤਾ, ਵਿਆਹ ਵਿਆਹ ਲੱਗੇ ਰਹਿੰਦੇ ਉਹੀ ਸਾਰਾ ਦਿਨ।
ਮੈਨੂੰ ਤਾਂ ਮੈਂ ਤੇਰੇ ਉਹ ਵਿਚੋਲਾ ਜਿਹੜੀ ਗੱਲ ਕਹਿ ਕੇ ਗਏ ਸੀ ਨਾ, ਵਿਚੋਲਾ ਤਾਂ ਹਲੇ ਬਣਿਆ ਬਣੇ ਚੰਨੀ ਆਇਆ ਸੀ ਘਰੇ, ਉਹ ਮੈਨੂੰ ਹੁਸ਼ਿਆਰਾ ਜਿਹਾ ਕਰ ਗਿਆ ਸੀ ਇਹਦਾ ਵੀ ਤੂੰ ਮੁੰਡੇ ਦਾ ਖਿਆਲ ਰੱਖਿਆ ਕਰ, ਤੇ ਉਹ ਮੰਡੀਹੀਲ ਨਾਲ ਰਲਿਆ ਫਿਰਦਾ। ਫਿਰ ਉਹਨੂੰ ਕੋਈ ਗੱਲ ਦਾ ਪਤਾ ਹੋਊਗਾ ਤਾਂ ਹੀ ਉਹਨੇ ਐਂ ਕਿਹਾ, ਉਹਨੂੰ ਥੋੜ੍ਹੀ ਕਹਿੰਦਾ। ਮੇਰੀ ਗੱਲ ਸੁਣ ਵੀ, ਮੇਰੇ ਨਾਲ ਤਾਂ ਨਾ ਉਨੀ ਮੀਰੀ ਪਾ, ਤੂੰ ਪੁੱਛ ਇਹ ਗੱਲ ਉਹਨੂੰ ਜਦੋਂ ਆਇਆ ਬਿਠਾ, ਚੰਨੀ ਨੂੰ ਕਿਉਂ ਮੁੰਡੇ ਨੂੰ ਪੁੱਛ। ਅੱਛਾ, ਚੰਨੀ ਤਾਂ ਮੈਨੂੰ ਦੱਸ ਹੀ ਗਿਆ। ਅੱਛਾ ਠੀਕ ਆ, ਹੈਂ ਫਿਰ ਆਪਾਂ ਇਹਦੇ ਨਾਲ ਕਿਸੇ ਹਿਸਾਬ ਨਾਲ ਗੱਲ ਕਰਕੇ ਨਾ ਇੱਕ ਪਾਸੇ ਤਾਂ ਲਾਈਏ ਗੱਲ। ਠੀਕ ਆ, ਮੈਂ ਗੱਲ ਕਰੂੰ। ਹਾਂ, ਕਿਤੇ ਉਹ ਸਰਪੰਚ ਵਾਲੀ ਨਾਲ ਆਪਣੇ ਨਾਲ ਹੋ ਜੇ, ਉਹਨੂੰ ਉਹਦੀਆਂ ਗੱਲਾਂ ਕੀ ਕਰਦੇ ਸੀ, ਕਿਤੇ ਆਪਣੇ ਨਾਲ ਹੀ ਹੋ ਜੇ ਫਿਰ ਜੱਬ ਪੈ ਜੂ। ਰੋਟੀ ਪਾਣੀ ਦਾ ਕੰਮ ਭਾਈ ਆ ਜਾ ਨੰਗਿਆ ਚੰਨੀ ਚੰਨੀ ਹੁਣ ਦੁਬਾਰੇ ਫੇਰ ਆਇਆ ਉਸੇ ਗੱਲ ਵਾਸਤੇ, ਰਿਸ਼ਤੇ ਵਾਸਤੇ। ਦੱਸਣਾ ਕੀ ਆ, ਆ ਕੁੜੀ ਪਸੰਦ ਕਰ ਤੇ ਆਪਾਂ ਮੁੰਡਾ ਵਿਆਹ ਕੇ ਲਈਏ, ਤੇ ਤੂੰ ਸਿਰ ਉੱਤੋਂ ਦੀ ਪਾਣੀ ਭਰ ਤੇ ਮੈਂ ਮੁੰਡੀ ਪਾਉਂਦਾ ਹੋ ਜਾ। ਤੂੰ ਫੋਟੋ ਦਾ ਨਾ ਆਪਾਂ ਦੇਖਾਂਗੇ ਫੇਰ, ਤੂੰ ਜਿਹੜੀ ਗੱਲ ਕਹਿੰਦੀ ਸੀ ਵੀ ਮੈਂ ਪੁੱਛੂਗੀ ਆ ਜਾਣ ਦੇ, ਉਹ ਗੱਲ ਦੇਖਿਆ ਤੂੰ ਸਾਨੂੰ ਗੱਲ ਸੁਣ ਲਈ ਆ। ਉਹ ਅੱਜ ਕੱਲ੍ਹ ਮੰਡੇਰ ਚ ਰਹਿਣ ਲੱਗ ਗਿਆ, ਉਹ ਐਂ ਸਮਝ ਲਾ ਵੀ ਵਿਆਹ ਕਰ ਦੇ ਉਹਦਾ, ਬਾ ਐਂ ਸੁਨੇਹਾ ਦਿੱਤਾ ਉਹਨੇ ਮੁੰਡੇ ਨੇ ਬਸ। ਸਿਆਣੇ ਵਾਸਤੇ ਤਾਂ ਕਹਿੰਦੇ ਹੁਣ ਤੇ ਇਸ਼ਾਰਾ ਹੀ ਕਾਫੀ ਆ, ਤੂੰ ਸਮਝਦਾਰ ਹੈ ਕਿਉਂ। ਚੰਨੀ ਬੁੜੀਆਂ ਨਾ ਵਹਿਮ ਕਰਨ ਲੱਗ ਜਾਂਦੇ ਨੇ, ਜੇ ਹੁਣ ਆਪਾਂ ਤਿੰਨੇ ਹੀ ਬੈਠੇ ਹਾਂ, ਤੂੰ ਵੀ ਸਿਆਣਾ, ਤੂੰ ਸਾਰਾ ਸਾਰੇ ਰਿਸ਼ਤੇ ਕਰਾਉਣਾ, ਪਿੰਡ 'ਚ ਬਾਹਰ ਅੰਦਰ ਸ਼ਹਿਰ 'ਚ ਜਾਣਾ ਆਉਣਾ, ਠੀਕ ਹੈ ਨਾ। ਤੂੰ ਸਾਨੂੰ ਮਾੜੀ ਜਿਹੀ ਸਹੀ ਗੱਲ ਦੱਸ ਦੇ, ਅਸੀਂ ਤੇਰੀ ਗੱਲ ਤਾਂ ਮੰਨ ਜਾਵਾਂਗੇ, ਹੁਣ ਬੈਠੇ ਨੇ ਵਹਿਮ ਕਰੀ ਜਾਂਦੀ ਹੈ। ਉਹ ਵਹਿਮ ਤਾਂ ਐਂ ਕਰਦੇ, ਮੈਂ ਕਈ ਵਾਰੀ ਦੇਖ ਮੁੰਡਾ ਵੀ ਜਦੋਂ ਮੰਡੀਰ 'ਚ ਰਹਿਣ ਲੱਗ ਜੇ, ਮਾੜਾ ਮੋਟਾ ਜੇ ਇੱਕ ਵਾਰੀ ਜੀਵ 'ਤੇ ਨਸ਼ਾ ਧਰਤਾ ਬਸ ਸਮਝੋ ਖਤਮ ਹੋ ਜਾਂਦਾ ਬੰਦਾ। ਹਾਂ, ਉਹੀ ਗੱਲ ਕਹਿੰਦਾ, ਜੇ ਮੰਡੀਰ 'ਚ ਰਹਿਣ ਲੱਗ ਗਿਆ, ਰਾਤ ਨੂੰ 12-12 ਵਜੇ ਆਉਣ ਲੱਗ ਗਿਆ, ਫਿਰ ਨਸ਼ਾ ਸਮਝ ਸਕਦੇ ਹੋ, ਨਸ਼ਾ ਕਰਨ ਲੱਗ ਗਿਆ, ਇਹਦਾ ਮਤਲਬ ਜੇ ਝੋਟੇ ਸੰਗਲ ਪਾਉਂਗੇ ਮਾੜਾ ਮੋਟਾ ਤੜਾਉਣਾ ਤਾਂ ਹੁੰਦਾ ਹੀ ਹੈ, ਤਾਂ ਕਰਕੇ ਕਹਿੰਦੇ ਹੁੰਦੇ ਆ ਵੀ ਵਿਆਹ ਕਰ ਦਿਉ ਤੁਹਾਡਾ। ਇਹ ਤਾਂ ਤੇਰੀ ਗੱਲ ਸਹੀ ਹੈ, ਦੇਖ ਹਲੇ ਉਹ ਨਾ ਤਾਂ ਕੋਈ ਕੰਮ ਕਰਦਾ, ਪੜ੍ਹਿਆ ਪੜ੍ਹਿਆ ਹੀ ਹੈ। ਉਹ ਕੋਈ ਗੱਲ ਨਹੀਂ, ਵਾਧੂ ਪਾਇਆ ਉਹਦੇ ਕੋਲ ਯਾਰ, ਆਪੀ ਕੰਮ ਕਰਨ ਲੱਗ ਜੂ, ਕਦੋਂ ਘਰ ਵਾਲੇ ਆ ਗਏ ਨਾ, ਜਦੋਂ ਚੂੜੇ ਵਾਲੇ ਆਪੀ ਕੋਈ ਮਾਰੂ 4-7 ਆਪੀ ਕੰਮ ਕਰੂਗੀ, ਮੰਨਦਾ ਹੀ ਨਹੀਂ ਵਿਆਹ ਨੂੰ, ਮੰਨ ਉਹ ਐਂ ਮੰਨਦਾ, ਇਹ ਕਿਹੜਾ ਮੰਨਦਾ ਸੀ, ਇਹਦੇ ਬਾਪੂ ਕੀ ਕਦੋਂ, ਤੂੰ ਹੀ ਦੱਸ ਦੇ ਕਦੋਂ ਤੇਰਾ ਵਿਆਹ ਕੀਤਾ ਬੇਬੇ ਨੂੰ ਲਿਆਂਦਾ ਤੂੰ। ਉਹ ਮੈਂ ਕੰਮ ਤਾਂ ਕਰਦਾ ਸੀ। ਉਹ ਕੋਈ ਗੱਲ ਨਹੀਂ, ਹੁਣ ਉਹ ਵੀ ਕਰਨ ਲੱਗ ਜੂ ਆਪੀ, ਅੱਜ ਕੱਲ੍ਹ ਮੁੰਡੇ ਬਾਅਦ 'ਚ ਹੀ ਕਰ ਦਿੰਦੇ। ਤੇਰੀ ਗੱਲ ਠੀਕ ਹੈ, ਹੁਣ ਕੁਛ ਤਾਂ ਵਿਆਹ 'ਤੇ ਖਰਚਾ ਹੋ ਜੂ, ਹੈ ਚੱਲ ਗਾਹਾਂ ਤੋਂ ਅਸੀਂ ਦਹੇਜ ਤਾਂ ਕੋਈ ਮੰਗਦੇ ਹੀ ਨਹੀਂ, ਉਹ ਗੱਡੀ ਮੰਗਦਾ, ਘਰ ਬਣਾਓ ਵਧੀਆ, ਸਾਰਾ ਕੁਛ ਦੇਣਗੇ, ਕੁੜੀ ਵੀ ਠੀਕ ਆ, ਬਸ ਮਾੜੀ ਜਿਹੀ ਉਮਰ ਉਹ ਆ, ਤੇ ਕੋਈ ਗੱਲ ਨੀ, ਵਧੀਆ ਸੁਨੱਕੀ ਵਧੀਆ ਯਾਰ, ਕੁੜੀ ਰਲਦੀ ਮਿਲਦੀ ਆ, ਫੋਟੋ ਦਿਖਾ ਦੇ, ਸੋਹਣੀ ਆ ਕੁੜੀ, ਆਲੇ ਸੋਹਣੀ ਆ ਦੇਖ, ਕੁੜੀ ਤਾਂ ਬਥੇਰੀ ਸੋਹਣੀ ਆ, ਮੈਂ ਤੂੰ ਮੈਂ ਫਿਰ ਗੱਲ ਪੱਕੀ ਸਮਝ ਆਈ ਹੈ ਨਾ ਮੋਟੀ ਜੀ। ਹਾਂ ਹਾਂ, ਮੈਂ ਉਮਰ ਦੀ ਕਿਵੇਂ ਗੱਲ ਕਰਦਾ, ਕਿਵੇਂ ਵੱਡੀ ਆ ਮਾੜੀ ਜੀ, ਕੀ ਆ ਮਾੜੀ ਜੀ ਉਮਰ, ਕਦੋਂ ਦੇਖਾ ਪੜਦੇ ਪੜਦੇ ਵੱਡੀ ਹੋ ਜਾਂਦੀ ਉਮਰ। ਹਾਂ ਹਾਂ, ਚੱਲ ਫਿਰ ਤੈਨੂੰ ਅਸੀਂ ਰਾਏ ਕਰਕੇ ਉਹਨੂੰ ਵੀ ਵਿੱਚ ਬਾਹ ਕੇ ਨਾ, ਉਹ ਰਾਏ ਕੀ ਕਰਨੀ ਆ, ਉਹ ਅੰਕਲ ਦਰਾ ਵੀ ਦਿਮਾਗ ਹੋਇਆ, ਉਹ ਮੰਨੂ ਪਤੰਦਰ ਉਹ ਮੰਨਦੇ ਮੁੰਡੇ ਨਹੀਂ ਹੁੰਦੇ, ਬਿਨਾ ਮੰਨਣ ਦੀ ਗੱਲ ਕਰਦੀ ਹੈ ਫਿਰ ਤੇ ਹੋਰ ਲੈ। ਹੁਣ ਜੇ ਮਾੜਾ 4 ਮਹੀਨੇ 2-3 ਮਹੀਨੇ ਹੋਰ ਲੰਘ ਗਏ, ਬਸ ਤੇਰਾ ਮੁੰਡਾ ਖਤਮ ਹੋ ਜਾਊਗਾ, ਕਿਉਂ ਨਸ਼ਿਆਂ 'ਚ ਲੱਗ ਗਿਆ, ਮੁੜ ਕੇ ਤੂੰ ਲੋਕਾਂ ਮੰਗੇ 'ਚ ਜਾਏ, ਹੁਣ ਤੇਰੇ ਘਰੇ ਆਉਂਦੇ ਰਿਸ਼ਤਾ, ਮੁੜ ਕੇ ਤੂੰ ਘਰ ਲੋਕਾਂ ਦੇ ਘਰੇ ਜਾਏਗਾ, ਰਿਸ਼ਤਾ ਕਰ ਲੈ, ਪਛਤਾਉਣ ਵਾਲੀ ਗੱਲ ਹੈ ਫਿਰ ਤਾਂ, ਫਿਰਾਂਗਾ ਪਛਤਾਏਗਾ। ਚੱਲ ਕੋਈ ਨੀ, ਤੈਨੂੰ ਰਾਏ ਕਰਕੇ ਕੀ, ਫਿਰ ਤੈਨੂੰ ਦੱਸ ਹੀ ਦੇਵਾਂਗੇ ਯਾਰ, ਹਾਂ ਹੀ ਕਰਦੇ, ਮੇਰਾ ਜ਼ਿੰਦਗੀ ਦਾ ਸੂਲ ਹੈ, ਸਿੱਧੀ ਗੱਲ ਕਰਦਾ, ਸੱਚ ਬੋਲਦਾ ਤੇ ਮੂੰਹ ਤੇ ਬੋਲਦਾ, ਜਿਹੜੇ ਆਪਣੇ ਹੁੰਦੇ ਪਛਾਣ ਜਾਂਦੇ, ਬਗਾਨੇ ਹੁੰਦੇ ਦੂਰ ਹੋ ਜਾਂਦੇ, ਕੱਲ ਮੈਂ ਇਹ ਕਹਿਣਾ ਤੁਸੀਂ ਹੈਗੇ ਆਪਣੇ, ਠੀਕ ਆ, ਚੱਲ ਠੀਕ ਹੈ, ਮੈਂ ਕਹਿਣਾ ਬਸ ਹੁਣ ਹਾਂ ਹੀ ਸਮਝੋ, ਮੈਂ ਕੱਲ ਨੂੰ ਕਰ ਹੀ ਦਿੰਦਾ ਬਸ, ਨਹੀਂ ਤੈਨੂੰ ਫੋਨ ਕਰਾਂਗੇ, ਫੋਨ ਕਰ ਦਿਆਂਗੇ, ਫੇਰ ਵੀ ਕੋਈ ਨਹੀਂ, ਤੇਰਾ ਕੀ ਕਰਨਾ, ਬਸ ਮੈਂ ਤਾਂ ਹਾਂ ਭੜਾ, ਤੇਰਾ ਇੱਕ ਗੇੜਾ ਹੋ ਹੀ ਲੱਗੂ, ਜਿੱਥੇ ਇੰਨੇ ਗੇੜੇ ਲੱਗ ਗਏ ਇੱਕ ਹੋਰ ਲਾ ਲਈ ਤੂੰ, ਬਸ ਠੀਕ ਆ, ਹੈ ਹਾਂ, ਚੱਲ ਫੋਨ ਕਰਦੀ, ਠੀਕ ਹੈ ਠੀਕ ਹੈ, ਕਾਹਲ ਕਰਦਾ, ਇੱਕ ਦੋ ਗੱਲਾਂ ਤੇ ਇਹ ਸੱਚੀਆਂ ਕਰਕੇ ਜਾਂਦਾ, ਮੈਨੂੰ ਐ ਲੱਗਦਾ ਕਿਸਾਨਾਂ ਦੇ ਕੁੜੀ ਤਾਂ ਦੇਖ ਕਿੱਡੀ ਮੋਟੀ ਐ। ਉਹ ਤਾਂ ਤੇਰੀ ਗੱਲ ਠੀਕ ਹੈ ਨਾ, ਜਿਹੜਾ ਹੁਣ ਮੁੰਡੇ ਵਾਲੀ ਗੱਲ ਕਰਕੇ ਗਿਆ, ਆਪਾਂ ਨੂੰ ਇਸ਼ਾਰੇ ਤਾਂ ਕਰੀ ਜਾਂਦਾ, ਕਿਤੇ ਮੈਂ ਤਾਂ ਐਂ ਡਰੀ ਜਾਂਦਾ ਵੀ ਜਿਹੜਾ ਉਹ ਵੀ ਨਹੀਂ ਨਾ ਗੱਲ ਕਰਦਾ ਆਪਣੇ ਨਾਲ, ਕਿਤੇ ਉਹੀ ਗੱਲ ਨਾ ਹੋ ਜਾਵੇ, ਹੈ ਤਾਂ ਮੈਨੂੰ ਵੀ ਪੈਣ ਲੱਗ ਪਿਆ। ਹਾਂ,
ਚੱਲ ਉਹਨੂੰ ਆਉਣ ਦੇ ਆਪਾਂ ਉਹਦੇ ਨਾਲ ਸਾਰੀ ਗੱਲ ਕਰਕੇ ਫਿਰ ਹੋਰ ਕੀ ਹੈ ਪਹਿਲਾਂ ਆਪਾਂ ਵਿਆਹ ਹੀ ਕਰ ਦਿੰਦੇ ਹਾਂ अपने को चल ठीक है हां चल चाह बना कुट तू चल चाह ही मंगते हैं हूँ कोई दारू पियाला तो नहीं मंगते चाह की कुट तो बड़ा होंगे बना दे कुट कोई नहीं बना दे तू पत्ती घट पा दी बस लै चाह नूं भी लड़ी जाती है होर तो बड़िया गल्लां मैं मुंडे दियां गल्लां करदा भी कोई गलत ना कम इत्थे चाह नूं भी लड़दी है तो वह फिर असीं किवें बर्दाश्त करांगे जे इहो जिहा कोई हो गया कम ਵੀਰੇ ਚਾਹ ਲਿਆ ਕਿਦਾਂ ਮੈਂ ਤੁਹਾਨੂੰ हां जी चाह तो वीर नाले मैनू वीरा ना कहा कर मेरा ना लक्की आ ठीक है तू भी मैनू प्यार ना लक्की कहा कर चलो ठीक है हाँ बह जाओ नहीं बस मैं और भी काम करने हैं उधर यार डब्बी में लक्की तू पागल है हाथ छड मेरा मैं पागल नहीं हूं पर तू पागल करता मैंने अरे मेरी गल सुन जेडी भी अपनी गल बापू को कदे ना कर दी नहीं आंटी को सुनी है चल चंगा मेरा हाथ छड तेरा मूड खराब करता है अब बापू ने भी ना पता लग गया यार कदे चल बापू ने केड़ा दस दिया ये अरे साडे घर आवे सीधी दसूगी ਕੁੜੇ ਪੁੱਤ ਆਹਾ ਤੂੰ ਚੂੜਾ ਤੇਰਾ ਮੰਮੀ ਮੈਂ ਫੜਤਾ ਸੀਗਾ ਤੈਨੂੰ ਪਤਾ ਜਦੋਂ ਤੂੰ ਭਾਂਡੇ ਭੁੰਡੇ ਸਾਫ਼ ਕਰਦੇ ਆ ਉਹ ਨਾਗਾ ਚ ਤੇਰਾ ਉਹ ਫਸ ਜਾਂਦਾ ਵੀ ਵਾਤਾ ਉੱਤਾ ਹੁੰਦੇ ਆ ਨਾ ਅੱਜ ਕੱਲ੍ਹ ਪਾਉਣਾ ਚੂੜਾ ਪਾਉਂਦਾ ਨਾ ਸਹੀ ਗੱਲ ਸੁਣੇਗਾ ਸਵਾ ਵੀ ਨਾ ਤੇ ਰੱਖ ਦੀਏ ਨੇ ਸ਼ੌਂਕ ਨਾ ਬੁਲੀਆਂ ਕੁੜੀਆਂ ਤਾਂ ਉਹ ਵੀ ਖਰੀਦ ਲੈਂਦੇ ਆ ਹੋਰ ਦੁਬਾਰੇ ਦੁਬਾਰੇ ਤੂੰ ਛੇਤੀ ਵਧਾ ਦਾ ਪੁੱਤ ਕੁਛ ਨਹੀਂ ਹੁੰਦਾ ਮੰਮੀ ਆ ਵਰਤ ਆ ਰਿਹਾ ਉਦੋਂ ਪਾਉਂਗੀ ਕੋਈ ਨਾ ਤੇ ਹੁਣ ਦੇਖ ਡੰਡੇ ਵਰਗੀ ਬਾਹਰ ਰੱਖ ਲਈ ਕੁਛ ਨਹੀਂ ਹੁੰਦਾ ਪਚੂੜੀਆਂ ਪਵਾ ਰਿਹਾ ਮੈਂ ਕਿਹਾ ਚੂੜੀ ਹੈਗੀ ਆ ਦੇਖ ਜਿਹੜੇ ਤੁਸੀਂ ਨੇ ਪਾਈ ਸੀ ਚਾਂਦੀ ਦੀ गोडे पवाए हुए ने कर दी कम जाए तो भी अगे अंगूरी में बह के पोचे लगते हो नहीं लगते हूं तकरीरदारी तै संभालनी है सारा कुछ तू बाहर जाने भी तेन कहा काम वास्ते भी कहा व्याह तो हूं ती ना तेरा धक्के करे तू तो व्याह नूं नहीं मानता सी हूं पुत तू आपकी जिम्मेवारी समझनी है ठीक है ना लैन देना जेड़ा कोई अपना सारा तय करना है ਇਹ ਤਾਂ ਆ ਕੇ ਗੱਲ ਕਰਿਆ ਕਰ ਤੂੰ ਠੀਕ ਹੈ ਜੀ ਇਹ ਤੂੰ ਕੀ ਕਰਨਾ ਗੱਲਾਂ ਤਾਂ ਤੇਰੇ ਨਾਲ ਮੈਂ ਕਰਨਾ ਉਹਦਾ ਰਿਸ਼ਤਾ ਹੈ ਬਿਮਾਰੀ ਹੈ ਬੜੀ ਦੇਖ ਪੁੱਤ ਧਿਆਨ ਨਾਲ ਗੱਲ ਸੁਣ ਤੈਂ ਧਿਆਨ ਦੇਣਾ ਹੁਣ ਤੂੰ ਕੱਲਾ ਨਹੀਂ ਰਿਹਾ ਅਸੀਂ ਤਿੰਨ ਤੇਰੇ ਮਗਰਾਂ ਠੀਕ ਹੈ ਜੀ ਸਮਝ ਗਿਆ ਗੱਲ ਬਾਹਰ ਪੁੱਤ ਘੱਟ ਧਿਆਨ ਦੇ ਆਪਣੀ ਕਬੀਲਦਾਰੀ ਚ ਆਪਣੇ ਲੈਣੇ ਦੇਣੇ ਦੇ ਵਿੱਚ ਇਹ ਤੈਂ ਧਿਆਨ ਦੇਣਾ ਹੈ ਕੁਝ ਖਾ ਪੀ ਕੇ ਨਹੀਂ ਆਉਣਾ ਬਾਹਰੋਂ ਖਾਂਦਾ ਪੀਂਦਾ ਤਾਂ ਫਿਰ ਤੂੰ ਪਹਿਲਾਂ ਵੀ ਨਹੀਂ ਕੋਈ ਤੰਗ ਲੱਗਿਆ ਤੇ ਦੋਨਾਂ ਜਣਾਂ ਦੇ ਤਬਾਕ ਰੱਖਣਾ ਹੈ ਤਬਾਕ ਰੱਖਣਾ ਪੁੱਤ ਠੀਕ ਹੈ ਜੀ फाकर हो गए धी पुत चंगे बाबा देन लैन बापू आप ही करी यार मैं तेन पैसे फड़ा दया करू कम धंधे लाके कि मैं नहीं किसी देन दून लैन लून मैं नहीं चल पुत ये भी तेरी शाबाशी लेने देने का आपे काम करेगा हैं पर आया ना तू पढ़िया लिखिया भी मैं तो ही कहता सी हां ये भी पढ़ी लिखी है मेरे ने वद पढ़ी लिखी है ये जेड़ा बंदियां ने काम करना ना वो बंदियां नहीं करना होता है गिनके तो फड़ाई दिया करो तुम पैसे चल चल ठीक है ये भी गल जानी है ये भी सीधा और ना कोई ना मां जमीन सुन कदा टेंशन ना लो कोई ना असि दोए जने आपे संभालेंगे सारा कुछ बस ठीक है पुत आही चाहूंगे चीज तो और असि की चलो तुसी बैठ जाओ मैं चाय कुट बना के लेउनी है हां कोई कुछ खाने भी लिया ठीक है।
ਦੇਖ ਲਾ ਇੰਨੀ ਸਿਆਣੀ ਹੈ। ਕੱਲ ਨੂੰ ਇਹਨੂੰ ਜੇ ਕੁਛ ਬੋਲੇਗਾ ਫੇਰ ਤਾਂ ਭਾਵੇਂ ਇਹ ਵਿਗੜ ਜੇ, ਅੱਜ ਦੀ ਘੜੀ ਤਾਂ ਬਥੇਰੀ ਸਿਆਣੀ ਹੈ। ਜੈ ਜੀ ਮੈਨੂੰ ਚਾਹੀਦੀ ਸੀ ਨੂੰ ਉਹ ਜੀ ਆਈ ਹੈ। ਅੱਛਾ ਤੇ ਹਾਂ ਹੁਣ ਤੂੰ ਆਪਦੇ ਤੇ ਧਿਆਨ ਦੇ ਲਾ, ਠੀਕ ਹੈ ਨਾ, ਕੰਮ ਕਰ ਵਧੀਆ ਮੇਰਾ ਪੁੱਤ ਸ਼ੇਰ। ਉਹ ਗੱਲ ਸੁਣ ਮਹਿੰਦਰ, ਜਾਣਾ ਅੱਜ ਮੈਂ ਆਪਣੇ ਮੂਹਰੇ ਕਦੇ ਬੋਲਿਆ ਇਹ ਬੋਲਿਆ ਤਾਂ ਆਪਣੇ ਕੋਲੇ ਵੀ ਨਹੀਂ। ਉਹ ਜਦੋਂ ਬਾਅਦ ਚੁੱਪ ਚੁੱਪ ਦੇ ਰਹਿੰਦਾ ਨਾ ਫਿਰ ਮੈਨੂੰ ਬੈਵੇਂ ਦਾ ਹੋ ਜਾਂਦਾ ਵੀ ਇਹ ਪਤਾ ਨਹੀਂ ਕਿਹੜੀਆਂ ਗੱਲਾਂ ਤੇ ਕੋਈ ਰਹਿੰਦਾ। ਉਹ ਵੀ ਆਪਾਂ ਨੂੰ ਪਤਾ ਇਹ ਘੱਟ ਹੀ ਬੋਲਦਾ। ਨਸ਼ਾ ਤਾਂ ਜਵਾਨੀ ਦੀ ਬਥੇਰਾ, ਮੈਂ ਕੀ ਕਰਨਾ ਨਸ਼ਾ ਪੱਤਾ ਇਵੇਂ ਕਰਨਾ। ਨਾ ਨਾ ਗੱਲ ਇਹ ਤਾਂ ਸਾਨੂੰ ਉਮੀਦ ਹੈਗੀ ਆ ਵੀ ਹੱਲ ਤੇ ਤੁਸੀਂ ਉਹਨਾਂ ਦਾ ਰੁਪਈਆ ਸਾਡਾ ਦਾ ਨਾਲੇ ਪੁੱਤ ਘਰੇ ਕਾਹਦਾ ਘਾਟਾ ਆਪਣੇ ਦੁੱਧ ਕਿਉਂ ਵਾਧੂ ਹੈ ਹੋਰ ਮੇਵੇ ਫਲ ਵਾਧੂ ਨੇ ਹੈ ਉਹਨਾਂ ਚੀਜ਼ਾਂ ਦੀ ਕੀ ਪਿਆ ਜਿਹੜੀ ਜ਼ਿੰਦਗੀ ਬਰਬਾਦ ਕਰਦੇ ਨੇ। ਮੈਂ ਵੀ ਕਹਿੰਦੀ ਸੀ ਮੇਰਾ ਤਾਂ ਇੱਥੇ ਦਿਲ ਨਹੀਂ ਲੱਗਦਾ। ਪੁੱਤ ਦਿਲ ਤਾਂ ਮੇਰਾ ਵੀ ਨਹੀਂ ਲੱਗਦਾ, ਕੀ ਕਰੀਏ ਹੁਣ ਦੱਸ, ਤੂੰ ਹੀ ਦੱਸ। ਆਪਾਂ ਨਾਨਕੇ ਚੱਲਦੇ ਹਾਂ। ਨਾਨਕੇ ਚੱਲਦੇ ਹਾਂ ਪੁੱਤ? ਪੁੱਤ ਤੈਨੂੰ ਤੇਰੀ ਮਾਮੀ ਦੇ ਸੁਭਾਅ ਦਾ ਤਾਂ ਪਤਾ ਹੈਗਾ, ਚੱਲਦੀ ਨਹੀਂ ਵਾਸਤਾ ਨਹੀਂ, ਕੀ ਕਰਾਂਗੇ ਨਾਨਕੇ ਜਾ ਕੇ। ਪਰ ਮੰਮੀ ਹੋਰ ਕਿੱਥੇ ਚੱਲੀਏ, ਮਾਸੀ ਕੋਲ ਚੱਲ ਪੈਂਦੇ ਹਾਂ। ਚੱਲ ਕੋਈ ਨਹੀਂ ਸੋਚਦੇ ਹਾਂ, ਨਾਲੇ ਆਪਣੇ ਤਾਂ ਉਹੀ ਗੱਲ, ਆਪਾਂ ਕਿਹੜਾ ਕੱਪੜੇ ਚੱਕ ਕੇ ਲਿਆਏ ਸੀ, ਆਪਾਂ ਨੂੰ ਕੀ ਪਤਾ ਸੀ ਇੱਥੇ ਆਪਾਂ ਨੂੰ ਟਾਈਮ ਕੱਢਣਾ ਪੈ ਜੂਗਾ, ਕੱਪੜਿਆਂ ਵੀ ਨਹੀਂ ਔਖਾ ਹੋਇਆ ਪਿਆ ਪੁੱਤ ਆਪਾਂ ਨੂੰ ਤਾਂ। ਮੇਰਾ ਸੱਚੀ ਉਰੇ ਬਿਲਕੁਲ ਵੀ ਦਿਲ ਨਹੀਂ ਲੱਗਦਾ। ਨਾ ਕੀ ਗੱਲ ਆ ਪੁੱਤ, ਤੂੰ ਐਂ ਕਰੀ ਜਾਂਦੀ ਹੈਗੀ। ਗੱਲ ਕੋਈ ਨਹੀਂ ਹੈਗੀ, ਬਸ ਮੇਰਾ ਤਾਂ ਨਾ ਦਿਲ ਹੀ ਨਹੀਂ ਲੱਗਦਾ। ਹੁਣ ਫਿਰ ਕੀ ਕਰੀਏ, ਕੋਈ ਗੱਲ ਨਹੀਂ, ਆਪਾਂ ਸਰਪੰਚ ਸਾਹਿਬ ਨੂੰ ਦੱਸ ਕੇ ਜਾਵਾਂਗੇ, ਬਿਨਾਂ ਦੱਸੇ ਤੋਂ ਨਹੀਂ ਜਾਂਦੇ, ਫਿਰ ਕੱਲ ਨੂੰ ਆਪਣੀ ਕੋਈ ਹੈਲਪ ਵੀ ਨਹੀਂ ਕਰਨੀ ਅਗਲੇ ਨੇ, ਠੀਕ ਆ ਨਾ। ਹਾਂ ਕੋਈ ਨਾ, ਤੂੰ ਰੋਟੀ ਖਾ ਲਈ ਪੁੱਤ? ਨਹੀਂ ਮੰਮੀ ਠਹਿਰ ਕੇ ਖਾਊਂਗੀ, ਅਜੇ ਭੁੱਖ ਨਹੀਂ ਹੈਗੀ। ਚੱਲ ਠੀਕ ਹੈ ਪੁੱਤ, ਕੀ ਕਰੀਏ ਪੁੱਤ, ਆ ਵਕਤਾਂ ਨੇ ਮਾਰ ਲਿਆ, ਇਹੋ ਜਿਹਾ ਵਕਤ ਪਿਆ ਆਪਣੇ 'ਤੇ, ਆ ਕਾਹਨੂੰ ਦਿਨ ਦੇਖਣੇ ਪੈਂਦੇ ਜੇ ਤੇਰਾ ਪਿਓ ਨਾ ਮੁੱਕਦਾ, ਨਾਲੇ ਤੇਰੀ ਦਾਦੀ ਆਹ ਨਾ ਕੰਮ ਕਰਦੀ ਜਿਹੜਾ ਹੋ ਗਿਆ, ਆਪਦੇ ਘਰ ਵਧੀਆ ਬਹਾਦੇ ਰੱਖਦੇ ਸੀ, ਹਨੀ ਕੀ ਘਰ ਨੂੰ ਨਜ਼ਰ ਲੱਗ ਗਈ ਆਪਣੇ ਨੂੰ। ਚੱਲ ਕੋਈ ਨਾ ਮੰਮੀ, ਤੂੰ ਟੈਨਸ਼ਨ ਨਾ ਲੈ, ਜਦੋਂ ਵੀ ਅੰਕਲ ਆ ਗਏ ਨਾ ਤੁਸੀਂ ਦੱਸ ਦਿਓ, ਆਪਾਂ ਮਾਸੀ ਕੋਲ ਚੱਲ ਪਾਂਗੇ, ਜੇ ਨਹੀਂ ਤੁਸੀਂ ਨਾਨਕੇ ਜਾਣਾ। ਨਾ ਨਾ ਪੁੱਤ, ਤੇਰੀ ਮਾਸੀ ਕੋਲ ਹੀ ਵਗ ਚੱਲਾਂਗੇ, ਤੇਰੀ ਮਾਸੀ ਫਿਰ ਵੀ ਆਪਣਾ ਦੁੱਖ ਸਮਝਦੀ ਹੈਗੀ। ਹਾਂ ਮੰਮੀ। ਚੱਲ ਠੀਕ ਹੈ ਪੁੱਤ, ਐਂ ਕਰਾਂਗੇ। ਚਲੋ ਮੈਂ ਦੋ ਕੁ ਭਾਂਡੇ ਪਿਓ ਮਾਂਜ ਆਵਾਂ। ਚੱਲ ਕਰ ਲਾ ਪੁੱਤ ਕੰਮ। ਠੀਕ ਹੈ। ਹਾਏ ਰੱਬਾ, ਆ ਜਵਾਕੜੀ ਵੀ ਨੂੰ ਵੀ ਕਿੱਥੇ ਲੁਕਾਵਾਂ, ਆਪਦੇ ਹੱਥੀਂ ਵਿਆਹ ਜਾਂਦਾ, ਫਿਰ ਤਾਂ ਗੱਲ ਕੁਛ ਹੋਰ ਸੀ। ਚੱਲ ਹੁਣ ਕੋਈ ਨਾ, ਸਰਪੰਚ ਸਾਹਿਬ ਨੂੰ ਕਹੂੰਗੀ, ਕੋਈ ਹੱਲ ਕਰ ਦਈਏ ਇਹਦਾ ਵੀ, ਹੱਥ ਪੀਲੇ ਕਰਦਾ ਜਵਾਕੜੀ ਦੇ। ਆ ਪੈ ਚਰਨੇ ਦੀ ਗੱਲ ਕਰਦੀਆਂ ਸੀ ਸਰਪੰਚ ਦੀ, ਅਖੇ ਵੀ ਉਹਨੇ ਐਂ ਕਰ ਛੱਡਿਆ ਕਿ ਇੱਕ ਤਾਂ ਜਵਾਨ ਜਨਾਨੀ ਹੈ, ਇੱਕ ਗਾਹ ਕੁੜੀ ਵੀ ਜਵਾਨ ਹੈ ਉਹਦੀ ਗਾਂ, ਦੋ ਜਣੀਆਂ ਨੂੰ ਰੱਖ ਛੱਡਿਆ ਘਰੇ, ਵੀ ਇਹ ਲੋਕਾਂ ਦੇ ਕੰਮ ਕੀ ਸੁਧਾਰੂ, ਆਪ ਦੇਖ ਲੈ ਇਹਦਾ ਹਾਲ। ਨਾ ਇਹ ਇੱਕ ਕੁੜੀ ਇੱਕ ਬੁੜੀ, ਹਾਂ ਮੁੰਡਾ ਜਵਾਨ ਹੈ, ਆਪ ਦੇਖ ਲੈ ਹੁਣ ਤੈਨੂੰ ਪਤਾ ਹੀ ਹੈ ਵੀ ਕੀ। ਉਹੀ ਤਾਂ ਗੱਲ ਹੈ ਵੀ ਲੋਕ ਗੱਲਾਂ ਇੰਨੀਆਂ ਕਰੀ ਜਾਣ, ਜਨਾਨੀਆਂ ਤਾਂ ਬਾਹਲੀਆਂ ਵੀ ਹੱਥ ਮਾਰ ਮਾਰ ਕੇ ਗੱਭੀ ਆਇਆ ਆਹ ਕੰਮ, ਹਾਏ ਆਹ ਕੰਮ ਸਰਪੰਚ, ਲੋਕ ਤਾਂ ਗੱਲਾਂ ਕਰਨੇ, ਮੈਨੂੰ ਤਾਂ ਆਪ ਮਹਿਸੂਸ ਹੁੰਦਾ ਵੀ ਇਹ ਕੀ ਕਰੀ ਜਾਂਦਾ ਉਹ ਸਰਪੰਚ, ਸਿਆਣਾ ਬਹਿਣਾ ਬੰਦਾ ਹੈ। ਐਂ ਗੱਲਾਂ ਬਾਹਲੀਆਂ ਹੀ ਚੱਲੀ ਜਾਂਦੀਆਂ ਨੇ ਉੱਥੇ, ਕਰੀ ਜਾਂਦੇ ਨੇ ਸਰਪੰਚ ਦੀਆਂ, ਤੇ ਇਹ ਗੱਲ ਸੱਚੀ ਹੋਊਗੀ ਭਲਾ ਦੀ? ਸੱਚੀ ਤਾਂ ਹੁਣ ਲੋਕ ਝੂਠ ਤਾਂ ਨਹੀਂ ਬੋਲਦੇ, ਕੋਈ ਗੱਲ ਤਾਂ ਹੁੰਦੀ ਹੈ ਮਾੜੀ ਮੋਟੀ। ਅਖੇ ਮਾਵਾਂ ਧੀਆਂ ਨੇ ਦੋਨਾਂ ਨੂੰ ਰੱਖ ਛੱਡਿਆ, ਲੈ ਉਹ ਬੁੜੀ ਨਾ ਉਹਨਾਂ ਕੋਈ ਗਵਾਂਢਣ ਗਈ ਹੋਣੀ ਹੈ ਉੱਥੇ, ਉਹ ਗਾਹਾਂ ਦੀ ਗਾਂ ਫਿਰ ਬੁੜੀਆਂ ਤਾਂ ਹੀ ਇਹ ਗੱਲ ਕਰ ਦਿੰਦੀਆਂ ਨੇ। ਹਾਂ ਗੱਲ ਵੱਡੀ ਬਣਾਉਂਦੀਆਂ, ਹੁੰਦੀ ਗੱਲ ਕੁਛ ਵੀ ਨਹੀਂ, ਜਦੋਂ ਸੱਚਾਈ ਮੂਹਰੇ ਦੇਖਦੇ ਹਾਂ ਕੁਛ ਵੀ ਨਹੀਂ ਹੁੰਦੀ, ਗੱਲ ਕੁਛ ਹੋਰ ਹੁੰਦੀ ਹੈ ਬਣਾ। ਮਾੜੀ ਗੱਲ ਜੇ ਹੁਣ ਆਪਾਂ ਜਾ ਕੇ ਕਹਿੰਦੇ ਹਾਂ ਹੈਂ, ਉਹਦਾ ਪਤਾ ਨਹੀਂ ਆਪਾਂ ਨੂੰ ਕੀ ਬੋਲੇ। ਆਪਾਂ ਕਿਉਂ ਕਹਿਣਾ, ਉਹ ਤਾਂ ਆਪਾਂ ਮੈਂ ਸਵੇ ਕੀ ਗੱਲ ਕਰੀਏ, ਆਪਾਂ ਚਿੱਤਰ ਖਾਣੇ ਐਵੇਂ ਅਗਲਾ ਕੂਆ, ਤੁਸੀਂ ਕੌਣ ਹੁੰਦੇ ਹੋ ਇਹ ਗੱਲ ਕਰਨ ਵਾਲੇ? ਨਹੀਂ ਖਬਰ ਉਹਦੇ ਹਿਸਾਬ ਨਾਲ ਕੋਈ ਚੰਗਾ ਹੀ ਹੋਵੇ, ਪਰ ਲੋਕ ਤਾਂ ਉਸ ਤਾਂ ਗੱਲ ਸੱਚੀ ਹੁੰਦੀ ਹੈ ਕੁਛ, ਫਿਰ ਫੰਗਾਂ ਤੋਂ ਡਾਰਾਂ ਤੋਂ ਬਣਦੀ ਹੈ, ਇਹ ਤਾਂ ਪਤਾ ਹੀ ਬਣਦੀਆਂ ਹੈਗੀਆਂ, ਇਹ ਤਾਂ ਪਹਿਲਾਂ ਤੋਂ ਸ਼ੁਰੂ ਤੋਂ ਹੀ ਹੈ ਇਹ, ਜੋ ਦੁਨੀਆਂ ਸਾਜੀ ਹੈ ਉਦੇ ਤੋਂ ਇਹ ਗੱਲ ਚੱਲਦੀ ਆਉਂਦੀ ਹੈ, ਗੱਲ ਤਾਂ ਮਾੜੀ ਜਿਹੀ ਹੁੰਦੀ ਹੈ ਬਸ ਫਿਰ ਡਰ ਨਾਲ ਲੱਗ ਜਾਂਦੀ ਹੈ। ਠੀਕ ਹੈ ਠੀਕ ਹੈ, ਵੈਸੇ ਆਪਣੇ ਮੇਰੇ ਹਿਸਾਬ ਨਾਲ ਤਾਂ ਕੰਮ ਗਲਤ ਹੈ।
ਹੈਗਾ ਤਾਂ ਗਲਤ ਹੀ ਲੱਗਦਾ ਤਾਂ ਹੈ ਨਹੀਂ ਇਹੋ ਜਿਹਾ ਸਰਪੰਚ ਵੀ ਆਇਆ ਹੋਊ ਹੋਣਾ ਨਹੀਂ ਚਾਹੀਦਾ ਚਲੋ ਕਿਵੇਂ ਉਹਦਾ ਹਿਸਾਬ ਆ ਉਹਦੀ ਕਬੀਲਦਾਰੀ ਆ ਜਿਵੇਂ ਕਰਦਾ ਕਰੀ ਜਾਂਦੇ ਹੁਣ ਆਪਾਂ ਕੀ ਕਹਿ ਸਕਦੇ ਹਾਂ ਜਾਂ ਮੈਂ ਇਹ ਕਹਿੰਦੀ ਹਾਂ ਵੀ ਇੱਕ ਦਿਨ ਤੂੰ ਸਾਹਿਬ ਜੀ ਨਾਲ ਮਿਲ ਕੇ ਆ ਨਾ ਜਾਂ ਮੈਂ ਜਾਵਾਂ ਉਹ ਮੈਂ ਜਾਇਆ ਹੂੰ ਪਹਿਲਾਂ ਮੈਂ ਨਹੀਂ ਜਾਂਦੀ ਤੂੰ ਜਾਈ ਹੈ ਨਾ ਦੋ ਬੁੜੀਆਂ ਪਹਿਲਾਂ ਬੈਠੀਆਂ ਤੂੰ ਕੀ ਪੁੱਛੇਗੀ ਮੈਂ ਕੀ ਪੁੱਛੂਗੀ ਤੂੰ ਸਾਹਿਬ ਜੀ ਨਾਲ ਗੱਲ ਕਰਕੇ ਦੇਖੀ ਗੱਲ ਤਾਂ ਮੈਂ ਵੀ ਨਹੀਂ ਕਰਦਾ ਹੂੰ ਮੈਂ ਪਤਾ ਕਰਕੇ ਆਉਂ ਵੀ ਸੱਚੀ ਹੈ ਚਾਹ ਪਾਣੀ ਤਾਂ ਕਹੂਗਾ ਹੀ ਉਹਨਾਂ ਨੂੰ ਵੀ ਕੀ ਕਹਿ ਕੇ ਕਹਿੰਦਾ ਹੈ ਚਾਹ ਪਾਣੀ ਲਿਆਓ ਨਾ ਆਏ ਗਏ ਤੇ ਨਾ ਚੱਲ ਮੈਂ ਜਾਇਆ ਹੂੰ ਤੂੰ ਜਾ ਕੇ ਆਈ ਹਾਂ ਹੈਨਾ ਤੂੰ ਕਰ ਕੰਮ ਧੰਦਾ ਫਿਰ ਮੈਂ ਜਾ ਹੀ ਨਾ ਵਾਂ ਜਾਇਓ ਮੈਂ ਤਾਂ ਆਉਂਦੀ ਨਹੀਂ ਹਾਂ ਮੈਂ ਜਾ ਹੀ ਆਉਂ ਪਤਾ ਲੱਗ ਜੂ ਹੋਰ ਤਾਂ ਪੋਲ ਖੁੱਲੂਗੀ ਪੋਲ ਤਾਂ ਚੱਲ ਜਿਹੋ ਜਿਹਾ ਕੁਛ ਹੈਗਾ ਹੈਗਾ ਹੀ ਹੈ ਆਪਾਂ ਤਾਂ ਵੈਸੇ ਲੈਣਾ ਵੀ ਕੀ ਹੈ ਉਹ ਚੱਲ ਆਪਾਂ ਪ੍ਰੱਪੇ ਤੌਰ ਤੇ ਜਾ ਆਉਂਦੇ ਹਾਂ ਕਿ ਜੀ ਗੱਲ ਹੈ ਚੱਲ ਪਤਾ ਲੱਗ ਜਾਂਦਾ ਵੀ ਗੱਲ ਕੀ ਹੈ ਵੀ ਐਵੇਂ ਗੱਲ ਲੋਕਾਂ ਨੇ ਬਣਾਈ ਹੈ ਕਿ ਹੈ ਵੀ ਕੋਈ ਗੱਲ ਲੋਕ ਤਾਂ ਉਹੀ ਮਾਰ ਦਿੰਦੇ ਨੇ ਭਕਾਈ ਬਸ ਵੈਸੇ ਮੈਨੂੰ ਯਕੀਨ ਤਾਂ ਨਹੀਂ ਰਿਹਾ ਹੈਗਾ ਵੀ ਸਰਪੰਚ ਇਹੋ ਜਿਹਾ ਉਹ ਤਾਂ ਇੰਨੇ ਕੰਮ ਕਰਾਉਂਦਾ ਲੋਕਾਂ ਦੇ ਹੈ ਕੋਈ ਅੰਤ ਨਹੀਂ ਇੰਨੀ ਇੱਜ਼ਤ ਬਣੀ ਹੋਈ ਹੈ ਉਹਦੀ ਇਹ ਤਾਂ ਹੋ ਹੀ ਨਹੀਂ ਸਕਦਾ ਮੈਨੂੰ ਤਾਂ ਯਕੀਨ ਨਹੀਂ ਭੋਰਾ ਮੈਂ ਤਾਂ ਨਹੀਂ ਮੰਨਦੀ ਹੈਗੀ ਇਹ ਗੱਲ ਹੋਰ ਵੀ ਜੋਰਾ ਸਿੰਘ ਆਓ ਜੀ ਠੀਕ ਹੈ ਵਧੀਆ ਮਾਂ ਚੱਲ ਗੇੜੇ ਹੀ ਮਾਰ ਆ ਕੇ ਤੇਰੇ ਕੋਲੇ ਚਲੋ ਬਹੁਤ ਵਧੀਆ ਹੋਰ ਪ੍ਰਭਾ ਠੀਕ ਹੈ ਠੀਕ ਹੈ ਵਧੀਆ ਹਾਂ ਤੇ ਹੁਣ ਤੇਰਾ ਮੌਕਾ ਕਿਵੇਂ ਕਾਹਦਾ ਮੌਕਾ ਹੈ ਦੱਸੋ ਸਰਪੰਚੀ ਦਾ ਅੱਛਾ ਲੈਣ ਦਾ ਅੱਛਾ ਉਹ ਛੋਟੇ ਵਾਲਾ ਲਿਆਈ ਬੈਠਾ ਤੀਵੀਂ ਇੱਕ ਨਾਲ ਕੁੜੀ ਹੈ ਅੱਛਾ ਅੱਛਾ ਕਿਵੇਂ ਤੂੰ ਘਰੇ ਗਿਆ ਸੀ ਤੂੰ ਬਾਹਰੋਂ ਗੱਲ ਸੁਣ ਕੇ ਆਇਆ ਤੂੰ ਹਾਂ ਮੈਂ ਘਰੇ ਜਾ ਕੇ ਆਇਆ ਉਹਦੇ ਕੋਲੇ ਇਹ ਜਿਹੜੀ ਗੱਲ ਤੂੰ ਕਰਦਾ ਨਾ ਇਹ ਗੱਲ ਮੇਰੇ ਕੋਲ ਪਹਿਲਾਂ ਵੀ ਆਈ ਹੈ ਅੱਛਾ ਪਹਿਲਾਂ ਤਾਂ ਮਤਲਬ ਬੁੜੀਆਂ ਦੇ ਹਿਸਾਬ ਨਾਲ ਆਈ ਹੈ ਹਾਂ ਤੇ ਗੱਲ ਪੱਕੀ ਹੈ ਕੱਚੀ ਗੱਲ ਨਾ ਹੋਵੇ ਪੱਕੀ ਹੈ ਹੂੰ ਜੇ ਹੁਣ ਉਹਦੀ ਬਦਨਾਮੀ ਹੋ ਤੇਰੀ ਸਰਪੰਚੀ ਪੱਕੀ ਹੈ ਉਹ ਤਾਂ ਠੀਕ ਹੈ ਯਾਰ ਉਹਨੇ ਤਾਂ ਕੁਛ ਨਹੀਂ ਸੋਚਿਆ ਮੈਂ ਸੋਚਦਾ ਵੀ ਚੱਲ ਕਾਹਦੇ ਪਿੱਛੇ ਉਹਦੇ ਬਰਾਬਰ ਖੜੇ ਹੋਣਾ ਹੁਣ ਜਿਵੇਂ ਗੱਲਾਂ ਬਾਤਾਂ ਮੇਰੇ ਕੋਲ ਆਈ ਜਾਂਦੀਆਂ ਹੈ ਤਾਂ ਮੌਕਾ ਹੁਣ ਇਹ ਗਲਤ ਹੈ ਨਾ ਫਿਰ ਪਿੰਡ 'ਚ ਜਦੋਂ ਇਹ ਗੱਲ ਆ ਗਈ ਕਿਸੇ ਨੇ ਉਹਨੂੰ ਵੋਟ ਹੀ ਨਹੀਂ ਦੇਣੀ ਹਾਂ ਜਦੋਂ ਇਹੋ ਜਿਹੇ ਕੰਮ ਕਰਦਾ ਫਿਰ ਵੋਟ ਪਾਉਣ ਦੇਊਗਾ ਉਹਨੂੰ ਹਾਂ ਤਾਂ ਤੈਨੂੰ ਕਹਿਣਾ ਚਲੋ ਇਹ ਤਾਂ ਠੀਕ ਹੈ ਹੋਰ ਚਾਹ ਪਾਣੀ ਦੀ ਸੇਵਾ ਦੱਸ ਬਸ ਚਾਹ ਪਾਣੀ ਠੀਕ ਹੈ ਚਲੋ ਕੋਈ ਨਹੀਂ ਫਿਰ ਮੈਂ ਕਰਦਾ ਗੌਰ ਹੈ ਹਾਂ ਕਰ ਗੌਰ ਬਸ ਮੈਂ ਤੈਨੂੰ ਦੁਬਾਰੇ ਵੀ ਕਹਿਣਾ ਵੀ ਚਲੋ ਪਹਿਲਾਂ ਤਾਂ ਜਿਵੇਂ ਆ ਗਈ ਗੱਲ ਵੀ ਕਈ ਵਾਰੀ ਆਪਾਂ ਨੂੰ ਖਾਣ ਪੀਣ 'ਚ ਗੱਲ ਆ ਕੇ ਗਲਤ ਕਰ ਦਿੰਦੇ ਹਾਂ ਤੇ ਮੈਂ ਪੰਗਾ ਲੈ ਲਾ ਫਿਰ ਗੱਲ ਤੇਰੀ ਝੂਠੀ ਹੋਵੇ ਜਮਾਂ ਝੂਠੀ ਨਹੀਂ ਅੱਖੀਂ ਦੇਖ ਕੇ ਕੰਨੀ ਸੁਣ ਕੇ ਫਿਰ ਮੈਂ ਉਹ ਗੱਲ ਕਰਤਾ ਹੁਣ ਚੱਲ ਕੋਈ ਨਹੀਂ ਆਇਆ ਆਪਾਂ ਕੱਚੀ ਗੱਲ ਆਪਾਂ ਵੀ ਨਹੀਂ ਕਰਦੇ ਹੁੰਦੇ ਚੱਲ ਫਿਰ ਆਪਾਂ ਵੀ ਕੋਈ ਪੱਕੀ ਗੱਲ ਕਰਕੇ ਹੀ ਕਰਾਂਗੇ ਸਾਰੀ ਗੱਲਬਾਤ ਹੈ ਹਾਂ ਠੀਕ ਹੈ ਹੋਰ ਹੋਰ ਠੀਕ ਹੈ ਵਧੀਆ ਹੋਰ ਤੂੰ ਸੁਣਾ ਬਸ ਮੌਜਾਂ ਹੋ ਰਹੀਆਂ ਆਪਦੇ ਘਰੇ ਅੱਛਾ ਹਾਂ ਇਹ ਜਿਹੜੀ ਕੋਈ ਗੱਲਬਾਤ ਆ ਮੈਂ ਕਰਕੇ ਫਿਰ ਆਪਾਂ ਲੈ ਲਾਂਗੇ ਬੰਦੇ ਚਾਰ ਪੰਜ ਚਾਰ ਹੋਰ ਲੈ ਕੇ ਪਿੰਡ ਦੇ ਵਿੱਚ ਕਰਦੇ ਆ ਗੱਲਬਾਤ ਹੈ ਨਾ ਕੋਈ ਗੱਲ ਨਹੀਂ ਹਾਂ ਠੀਕ ਹੈ ਚੰਗਾ ਮੈਂ ਚੱਲਦਾ ਫਿਰ ਹੁਣ ਗੌਰ ਕਰ ਲਈ ਤੂੰ ਮੌਕਾ ਨਾ ਖਿਜਾ ਦੇ ਨਹੀਂ ਨਹੀਂ ਠੀਕ ਹੈ ਗੱਲ ਠੀਕ ਹੈ ਠੀਕ ਹੈ ਠੀਕ ਹੈ ਯਾਰ ਸਮਝ ਨਹੀਂ ਆਉਂਦੀ ਪਹਿਲਾਂ ਤਾਂ ਚੱਲ ਘਰੇ ਆਏ ਸੀ ਵੀ ਬੁੜੀਆਂ ਤੋਂ ਸਿੱਖਿਆ ਜੀ ਆਹ ਜਿਹੜਾ ਬੰਦਾ ਆਇਆ ਪਹਿਲਾਂ ਕਦੇ ਆਇਆ ਨਹੀਂ ਘਰੇ ਆਇਆ ਤਾਂ ਇਹ ਪੱਕੀ ਗੱਲ ਲੈ ਕੇ ਆਏ ਜੋਰਾ ਸਿੰਘ ਹੁਣ ਮੌਕਾ ਹੈ ਗੱਲ ਸੰਭਾਲਣ ਦਾ ਠੀਕ ਹੈ ਫਿਰ ਕਰਦੇ ਆਪਾਂ ਇੰਤਜ਼ਾਮ ਇਹ ਫਿਰ ਉਹ ਵੀ ਨਾ ਜਾ ਕੇ ਕੰਮ ਜਾਂ ਨਿਬੇੜੀ ਆਵਾਂ ਅੱਜ ਫਿਰ ਸਾਰਾ ਕੰਮ ਆਪਣਾ ਸੈੱਟ ਹੋ ਜਾਊਗਾ ਬਾਈ ਜੀ ਮੇਰੀ ਤਾਂ ਕੁੜੀ ਦਾ ਨਾ ਜੀ ਨਹੀਂ ਲੱਗਦਾ ਸਾਨੂੰ ਤਾਂ ਐਂ ਹੈਗਾ ਵੀ ਅਸੀਂ ਇਹਦੀ ਮਾਸੀ ਕੋਲ ਚੱਲ ਜਾਈਏ ਦੋ ਚਾਰ ਦਿਨ ਫਿਰ ਕੋਈ ਸਲਾਹ ਕਰਕੇ ਤੁਹਾਨੂੰ ਦੱਸਾਂਗੇ ਉਹ ਸਲਾਹ ਦੀ ਗੱਲ ਆ ਬਾਈ ਜੀ ਵਾਲੀ ਕੀ ਗੱਲ ਆ ਤੁਹਾਡਾ ਆਪਦਾ ਘਰ ਹੈਗਾ ਇਹ ਕੀ ਗੱਲ ਆ ਜੀ ਨਹੀਂ ਲੱਗਦਾ ਜੋ ਕੋਈ ਗੱਲ ਆ ਤਾਂ ਤੁਸੀਂ ਮੈਨੂੰ ਦੱਸੋ ਨਹੀਂ ਨਹੀਂ ਅੰਕਲ ਜੀ ਗੱਲ ਤਾਂ ਕੋਈ ਨਹੀਂ ਆਪਣੀ ਗੱਲ ਹੋ ਗਈ ਤੇ ਗੱਲ ਭਾਈ ਤੁਸੀਂ ਕਹਿੰਦੇ ਬਹੁਤ ਵਧੀਆ ਜੀ ਲੱਗਿਆ ਇਹ ਕੀ ਗੱਲ ਹੋ ਗਈ ਕੋਈ ਗੱਲ ਹੈ ਤੁਸੀਂ ਦੱਸ ਨਹੀਂ ਰਹੇ ਮੈਨੂੰ ਨਾ ਨਾ ਬਾਈ ਕੋਈ ਗੱਲ ਨਹੀਂ ਬਸ ਇਹਨੇ ਤਾਂ ਮੈਨੂੰ ਐਂ ਕਿਹਾ ਹੈਗਾ ਕਹਿੰਦੀ ਮਾਂ ਮੇਰਾ ਤਾਂ ਜੀ ਨਹੀਂ ਲੱਗਦਾ ਹੈਗਾ ਚੱਲ ਨਾਲੇ ਇਹਦਾ ਪਾਸਾ ਜਿਹਾ ਥੱਲੇ ਜਾਊ ਨਾਲੇ ਮੇਰਾ ਨਹੀਂ ਜੀ ਲੱਗਦਾ ਹੈਗਾ ਜਾ ਆਉਣ ਦੋ ਸਾਨੂੰ ਭਾਈ ਕੀ ਗੱਲ ਆ ਕੀ ਇਹ ਦੱਸ ਮੈਨੂੰ ਕੀ ਗੱਲ ਆ ਗਈ ਨਹੀਂ ਨਹੀਂ ਅੰਕਲ ਜੀ ਕੋਈ ਗੱਲ ਹੈ ਹੀ ਨਹੀਂ ਜੇ ਕੋਈ ਗੱਲ ਹੁੰਦੀ ਮੈਂ ਦੱਸ ਦਿੰਦੀ ਬਸ ਮੇਰਾ ਦਿਲ ਨਹੀਂ ਲੱਗਦਾ ਦਿਲ ਨਹੀਂ ਲੱਗਦਾ ਪੁੱਤ ਚੱਲੇ ਮੰਮੀ ਹਾਂ ਇੱਕ ਮਿੰਟ ਪੁੱਤ ਰੁਕੋ ਮਾੜਾ ਜਿਹਾ ਪੁੱਤ ਕੀ ਗੱਲ ਆ ਮੈਨੂੰ ਗੱਲ ਦੱਸ ਦਿਓ ਨਹੀਂ ਮੈਨੂੰ ਤਾਂ ਗੱਲ ਦਾ ਤਾਂ ਪਤਾ ਹੀ ਲੱਗ ਜੂ ਆਪਣੇ ਚਾਰ ਸਵੇਰੇ ਘਰੇ ਕੈਮਰੇ ਲਾਏ ਹੋਏ ਆ ਅੰਕਲ ਜੀ ਮੈਨੂੰ ਨਾ ਐਵੇਂ ਆ ਵੀ ਤੁਹਾਡੇ ਘਰ 'ਚ ਐਵੇਂ ਕੋਈ ਕਲੇਸ਼ ਨਾ ਖੜਾ ਹੋ ਜੇ ਪੁੱਤ ਕਲੇਸ਼ ਵਾਲੀ ਕੀ ਗੱਲ ਆ ਪਿੰਡ ਦਾ ਸਰਪੰਚ ਆ ਕੋਈ ਅਖਬਾਰ ਮੰਡਲਾਂ ਨਹੀਂ ਮੈਂ ਕਲੇਸ਼ ਖੜਾ ਹੋ ਜਾਊਗਾ ਆਪਣੇ ਤਾਹਾਂ ਤੱਕ ਪਹੁੰਚਾ ਕੀ ਗੱਲ ਆ ਪੁੱਤ ਤੂੰ ਨਾ ਮੈਨੂੰ ਦੱਸਦੀ ਨਾ ਤੇਰੇ ਅੰਕਲ ਨੂੰ ਦੱਸਦੀ ਕੋਈ ਗੱਲ ਹੈਗੀ ਤਾਂ ਦੱਸ ਦੇ ਫਿਰ
अंकल मेनू ना वीरे दी हरकतां चंगियां नहीं लगदियां। पुत्त मैनू गल खुल के दस की नहीं चंगियां लगदियां, जिहड़ी गल हैगी आ मैनू साफ दस दे, मैनू ही पता लगना चाहीदा। दस दे पुत्त। अंकल वीरा ना मेरी बाह तो फड़ के कहिंदा मेरे नाल बैठ के चाह पी, बस मैनू इह सब कुछ चंगा जिहा नहीं लग्गिया हैगा। पुत्त चंगा कित्थों लगू जदों उहने गलती कीती है, इह चंगे वाली गल थोड़ी आ। लक्की रीत पुत्त तू मैनू तां दस्सिया ही नहीं कुछ वी। मम्मी मैनू ऐ सी वी कानू घरे लड़ाई पवाउणी अंकल के, मैं कहिंदा मैनू वीरा ना क्या कर। तू की हरकतां करी जांदा कुड़ी नाल, मैं तैनूं उद्दे की कहा सीगा मैनू कोई लांभा नहीं आना चाहीदा। मैं की हरकत कीती बापू, हुण इह झूठ मारी जांदे कोई। बापू तू इन्हां दे करके मेरे ते इल्जाम लाई जाना, मैं इहो जिहा काम कोई करूंगा? वैसे मैं तुहानूं दस्सदी गल आ, मैं कैमरा चैक कर लूँ, जिहड़ी गल आ सही दस दे, बाद च फिर मैं माफ करेंगा। मैं तेरी कतूत देखणी नहीं चाहुंदा वी गलती तू कीती है कि नहीं कीती। चल बापू जे मैथों गलती होवेगी फिर मैनूं तू सज़ा देवेगा, वह भी इन्हां करके? सज़ा तो मिलेगी तैनूं, नाल चंगा वाला पता गा ना ही काम जिंदगी गलत किया गा तो ना ही करना गा तो ना ही करन देना गा, चाहे तू होवे चाहे मैं होवां। फिर तो लोगों असं लोगों बराबर हो गए, फिर मैं तेरा पुत्र ही नहीं गा, बस लोगों वर्गा हो गया। लोगों का की काम हो गया? जे तू सरपंच का मुंडा तो फिर तेन सज़ा नहीं मिलनी चाहिए। ये की लिखा वा भी तू गलत नहीं करी जा सरपंच माफ़ करी जाऊगा, कल फिर मैंने इतने सरपंच कहड़ा कहूगा भी आपके मुंडे दलतियां माफ़ करी जाता तो दूजे नाल दिन सज़ा दे देता, ये कहे स्कूल से लिखा वा? बोल बोल बोलता क्या नहीं हूँ बापू की बोला मैं, तू तो इन्होंने पक्ष का होकर खड़ गया। सही गल अजे मेरी माँ होंगी ना अजो फिर कोई गल हो, जे तेरी माँ होंगी हूं तेरे गोली मारी होंगी, मैं तो फिर टाइम लाता तू मार दे गोली, फिर चल नबेड़ कम तू इन्होंने हक नहीं होकर खड़ना जी। आ गल हाल है अंकल भाई, आ की करी जाने तुसी भाई, तुसी आ तां पासे नहीं करना इसनू, इहदा अज मैं कम नबेड़ ही दिंदा, ये गल्ला की करता फिरदा है? मैं तेनूं कहता जे बंदे दा पुत्त ना घरों बाहर हो जा। अंकल तुसी क्यों साडे पिछे अपना घर खराब करदे हो? पुत्त घर खराब करन वाली गल नहीं, इहने गलती इहो जी कीती आ, मैथों ये बर्दाश्त नहीं हुंदे। मैं कहना जे मैं खड़ा होगा काम वध जूगा, तू इथों निकल जा बस, मैनूं बाद च मूंह ना दिखाई। मैं जाऊंगा किथे बापू, किथे मर्जी जा मैनूं नहीं पता, इथों भग जा बस। नहीं अंकल, नहीं मैं तुहानूं दस्सदी गल, मैं तैनूं पता ही आ, निकल जा इथों जे बचना तां, जे बंदे दा पुत्ता तां। अंकल असीं चल जांदे आ, भाई तुसीं किथे नहीं जाणा, जिहड़ा जाऊगा घरों उह जाऊगा, तुसीं नहीं किथे जाणा, जिहदा हक बनता ना वह जाऊगा, तुसी क्यों जाओगे? तुसी गुनाह किया कोई? नहीं नहीं बई गुनाह तो नहीं किया, पर आ भी काम बहुत गलत हो गया ना। कोई गलत नहीं होया, जिहड़ा काम किया मैं बिल्कुल सही किया गा। अंकल थोड़ा कल्ला कल्ला मुंडा, भावे कल्ला भावे दो आ भावे कहरा, मैं थोनू तो गल दसती जे तेनू धी कहा ना धी बना के रखूंगा, बस जिहड़ा मैं फैसला लैता सोच समझ के लैता, ये सरपंच का फैसला कितने ऐरे गहरे का नहीं, जिहड़ी गल कहती सो कहती, तुसी जाओ आदा अंदर जाओ आराम नाल, मैं आप ही देख लूंगा। आता हद ही हो गई, लै जे तू सरपंच का मुंडा तू गलतियां करी चल, ये की गल बनी? मैं तो कहना मार ही दिंदा परे काम ही निबड़दा, जे किसी नूं बाहर पता लग गया भी सरपंच के मुंडे ने आह गलती की है, दस दो बंदे की जाके मूँह दिखावे। जोरे हाँ बई किवें? वह गोली चलाती। गोली किने चलाती? गोली सरपंच ने। सरपंच ने? हाँ। किते चलाती गोली? आपदे मुंडे ते चलाती उन्हें। आपदे मुंडे ते चलाती? हाँ। कोई गल होगी? पता नहीं की गल आ की बात आ, मैं तो ये देखा भी उन्हें गोली चलाती, धूमा पंगा पंगा ने सारे पिंड च, तां वो तो ठीक है उन्हें गोली चलाती। मुंडा तेनू पता किन्नी मुश्किलों नाल पालिया, छोटा जिहा सी जदों उहदी मां मर गई, असी बहुत जोर ला लिया भी चरने सरपंचा ब्याह करा लिया तू, उन्हें ब्याह नहीं कराया। अच्छा वो गलत गोली नहीं चलाउंदा, उसूलों का बड़ा पक्का है इहदा, पर यह होया माड़ा काम। माड़ा ही होया, मुंडे दे दा गोली कोल दी लंघ के गल कर बच गया मुंडा। चल तू ये बाई पता दे गया आके। हाँ। ते मैं जाके पता लेके आना। ठीक है। हाँ ठीक है वधिया, तू दस सारा की गल हो गई यार? कादी जे कोई गलती करूगा तो गोलियां खाऊगा, होर की करूगा? वो तो ठीक है, पर तू मसा पालिया वो माड़ा मोटा देख के ओह करे। ओहो जे मसा पालिया सी ते परमिशन भी उन्हें माई दित्ती सी वी चंगे गुण आउणगे, जिहड़ी गलती हुंदी है चाहे मेरा मुंडा चाहे किसी का, मैनूं तां इक बराबर हुंदे आ।
मर्जी कर गए पर ये काम नहीं जे अज ओनू गलती की सजा भी मिलनी चाहिए है ठीक है गल हां तां करके मैं गोली चलाई सी मैं ही पता करना आया सी मैं हां पिंड च गल वाली उठी पई है मैं पता कर लेके आवां चलो तो तेरी चंगी गल आ गया हां देख मैं कोई भी फैसला लेना ना 100 साल च के रहना हूं पर जीदा बंदा गलती करदा गलती आई नु गलती सजा मिलनी चाहिए है ठीक है और चाह पानी दस बस चाह पानी तो चल ठीक है चलो ठीक है फिर ठीक है ठीक है चल चलते ही रहा अजकल कि नहीं कहता यार बहुत कुछ होंगे इतने दुनियादारी है और भाई ठीक है ठीक है चरना सिंह आ मैं की सुनना की हो गया है वो होना की है भाई तेन पता ही है वो की पता मैं तो बाहरों आया से जो मैं बाहरों आ गया गल सुनी मैं तो भज्जा आया है ऐ सुनना भी तू गोली चलाती मुंडे से की यह करता उन्हें ओहो तेन पता भाई जान बुझ के तो गोली भी नहीं चलाई जाती जो कोई बंदा गलती करता तो गलती सज़ा तो उन्हें मिलनी चाहिए आ तेरी यह गल तो ठीक है तू बहुत जज्बाती बंदा पर तू ए होर सज़ा बथेरिया ने है तू मसा तो पालिया कि दोस्ती छोटा जा से जो वो माँ मर गई ब्याह नहीं कराया कि दोस्ती पालिया मिण मिण के भुखा तह रह के है आप पका पका रोटियां खवाइया उन्होंने भरिया मानसा जो गोलियां चला ओहो गल सुन भाई मेरी जे उन्हें मैं आदि परवरिश दिती है तो वो गुण भी चंगे होने चाहिए है ना जे अज उन्हें मैं यह काम ना कर देना कल वड्डी गलती करता फिर तू दस मैनू बंदे नूं रोकना चाहिए गा वो काम ते लाउणा चाहिए गा तेरी गल भाई सारी छोटे भी ठीक है मैं मानना इस गल नूं पर इन्नी गलती तो सज़ा जज भी नहीं देंदे जिहड़े तू घरे सरपंची च सज़ा दे रहे हैं सजा तेरी ठीक है पर यह गल्ला समझाउण दे भाई होर बहुत ने इहो जिहा काम ठीक नहीं लगता मैनू उन्हूं मैं पहले समझाता सीगा वी जे देख अपने घर कुड़ी आ ते को माँ आए आ घरों कढ़ते सीगे मैं कहा भाई अपने घर रह रहे ये तेरी भैन है ते भैन बना के रखना अपने मेहमान आ गए ठीक है कोई 19-21 नहीं होनी चाहिए कहिंदा ठीक है बाद दे विच कुड़ी कदे चाह फड़ाउण गई सी अंदर उहदी बांह बूह फड़ ली ते कुड़ी ने भाई वह कहिंदे असीं इत्थों जाने आगे भी चल साडा जी नहीं लगता मां भाई मैनूं सही सही गल दसो गल की है जिहड़ी गल होई सी भाई कुड़ी ने दसती फिर मैनूं गुस्सा आ गया तैनूं गुस्सा आ गया वो बुढ़िया झूठ भी बोल सकदियां किसे वजह नाल कोई तो छानबीन करी किसे गल दी ओहो बुढ़िया झूठ मार देणगियां कैमरे तां नहीं झूठ बोलदे अच्छा कैमरे चैक करे ने तैं कैमरे भी चैक करे मैं फिर तू सच्चा चरना साहिब दी थां ते तू सरपंची दा जिहड़ा असूल ने पक्के नभाए ने पर फिर भी ना कुछ मां बाप सोच लैंदा तू माँ बाप भी है ओहो जी मैं एक सोच लेंदा भाई मुंडा मेरा मैं अच्छ छ कल जाके अच्छ घर गलती की है कल जाके बहार करता भी आपको कहड़ा कुछ कहा है भी सरपंच हैगा मैंने छड़ाता लेनी उन्हें पर यह काम मैं नहीं होता मेरे वास्ते सारी एक ही है चाहे कोई आपदा गा चाहे कोई वारला गा ना ही गलत काम किया तो ना ही करना गा ये तो सरपंच ना बिरले ही ने जे पिंड पिंड यहे सरपंच हो जाए ना तो फिर थाने च कचहरियाँ जाने की लड़ नहीं पैंती करना सह मैं इस गल से तेरी तो फुल चढ़ा धन्यवाद ही करदा तेरा तू यह असूलों का बंदा है वो तो ठीक है जो हूँ अपने घर आ गई वो मेरी धी आ मैं जो धी बना के रखू उन्होंने फिर ही आ कल मेरे तो ला ला जे मैं कल कहना मेरे घर रही तो मैं भी कुछ मर्जी कर सकता चरना सह छोटी भीर आए दस हूँ मुंडा जाऊगा कितने वो जिथे मर्जी जाए मैनू की चक्कर है वो तो मैनू भी कहता जी मैं कितने जाऊँगा जिथे मर्जी जा मैनू कोई चक्कर नहीं गा मैं तो जोड़ा फैसला लेना से आपका ले लिया बस चलो तेरा फैसला ठीक है कि मैं तेनों छोटा भाई समझ के मेरा छोटा वीर है तू मेरी एक राय होर मन लै हाँ दस लोगों के मूँह बंद हो जाएंगे वो जेडे घर तू हेल्प वास्ते परिवार रखे हुआ ना वो बुढ़ी नाल ब्याह करा ला ब्याह करा ला क्यों ये कोई माड़ी गल है जो तू इन्नी उन्हों की मदद करी है आपके पुतू घरों कढ़ता गोली चलाती वो ये तो तू बड़ा काम नहीं नाले तू कला तो उन्होंने सहारा मिल जूगा सब तो वधिया काम है नाले लोग गल्ला बना हार जाएंगे वो गल्ला फिर भी बनाएंगे
फिर दूजे लोट बना लग जाएंगे। आखने सरपंच ने जान के गोली चलाती, आधा मुंडा ब्याह कराने के मारे ने घरों खड़ता जान बुझ के ब्याह करा। नहीं नहीं ये तो करी जाएंगे, जिहड़ी गल तैनू मैं राय दिंदा ना मैं होर तेरिया सारिया मान लिया, इन्नी क मेरा छोटा वीर मान लै गल, ये माड़ा काम नहीं है। वो माड़ा तो नहीं, मैं तो ए हाँ चल जे उन्हें धी बनाएगा, धी बना के कुड़ी मैं घर रख लूँगा, चल वो माँ बैठी आ, मैं तो आई समझ के रख लिया जी किसी माड़ा ना हो गए। बिल्कुल तेरी गल ठीक है, इन्नी क गल तू मेरी मान लै, ये तेन लोग किसी पास उंगल नहीं ठा सकते। चल कोई गल नहीं, हाँ देख लूँ मैं, ये भी सोच के देख लूँगा। जिम्मे सोचना नहीं, ये तो करना है, मैं तो बाहरों आया सी गल सुन के तेरे को आया मैं सीधा, ठीक है हूँ मैं चलना तो फिर आऊँ तेरे को, वो गल दी हाँ ही करनी है ना नहीं करनी, ठीक है। चल होर दस बस ठीक है, बस बस नहीं नहीं बस बहुत वधिया है, मैं तो इन्नी घबराहट हो गई थी भी की गलबात बन गई, पर शाबाश है जिहड़े तेरे असूल ने ना ये हरेक सरपंच दे होने चाहिए ने, बहुत तेरे असूलों के असं फुल चढ़ाने खुश हाँ। चल ठीक है भाई, हाँ कोई गल नहीं। जी गल कहता मैं तो कहते गल दिमाग च नहीं सोची, यह गल ये भी ठीक है, लोग बाहर होर गल् बनाई जाते हो। चल भाई देख लाँगे सोच के किमें बनूगा, फिर परमात्मा ही छड़ दें, पर आह काम कित सोचा नहीं भी ए हो जाऊगा, पर जिहड़ी मैं सज़ा दी है मुंडे को वह तो मैं गलती नहीं दी है, सोची तो जो कोई मर्जी किमें मर्जी जाए, पर जिहड़ा हुण मैं काम करूँ बाद च यार कोई गल नहीं, जिन्हें तो आप हम धी बनाए तो धी बना के रखा, इन पढ़ाऊंगा लिखाऊंगा नौकरी से भी लवाऊंगा, पर मुंडे ने तो नहीं लवा सकया, इन जरूर लवाऊंगा देखी जोड़ा कुछ होगा, वह भी सोच लें बाद की बनता। हल तिक नहीं आया, आ गए हाँ उधरों आ के उधर बहर ही फेर बग गया, मैं बहर काम जरूरी गया सी, फिर मैनू स्नेह यह जहा मिल गया चरने ने अपना मुंडा बहर कढ़ता। हाँ होर गलबात हो गई, मैं बहुत कह के आया हूं भी तू भाई ये काम चंगा नहीं करया, वो आखदा भाई मैं ये काम सही करया, मैं तैनू की पता बुढ़िया झूठ बोल जाणगियां, उन्हें तो कैमरा कहिंदा आ देख कैमरा चेक करया। हाँ ते चलो मुंडे नूं घरों कढ़ता कोई गल नहीं, मैं तो हुण उन्होंने किराए दे के आया भी लोग तेरिया गल्लां बनाउंदे ने भाई, तो तू ए करके ना पनाह दित्ती है इन्हां नूं, कुड़ी नूं तां तू ब्याहुणा ही है ते तू उस नाल ब्याह करा लै, ठीक है गलत तो नहीं करिया मैं ना, ठीक है तां हाँ सही है गल, मैं तो इन्नी किराए दे आया ते कहिंदा मैं सोचूंगा, मैं सोचने वाली कोई गल नहीं, मैं तो तेरा घर सारे लोट लोट होगा ते नाले भाई इन्हां नूं पनाह पूरे तरह से मिल जू, ठीक है बस आ गल करके आया मैं, तां ये तो वधिया कीता जे आए उन्हां दा काम सही हुंदा है, नाले तां ओह वसदे च रह जू नाले उहदियां गल्लां मन लो। मेरे कोले भी कोई जवाब नहीं सी, ओह आखदा दस भी जे मैं आपदे पुत्त नूं ना सजा दिंदा कल नूं इह वड्डा कोई होर दब पाउंदा, फिर होर कोई पंगा पा दूगा ओहदा की है। मैं तां कहिंदा इहो जे सरपंच ना पिंड पिंड च होण तां फिर गलत काम होण करन तों लोक डरन, ये तो गल थोड़ी सही है। हाँ ऐसा सरपंच मैं तो सुनया नहीं, तो इतने वेखते भी हैं तो सुनया भी है, मैनू तो माण है मेरे छोटे भाई ते भी इन्ना सियाणा ते इन्ना असूलों का पक्का, ये तो गल मन वाली है। हाँ चल ठीक है, मैं तो उधर भी थकया मैं माड़ा मोटा आया मैं उधर उपर है, चाह बना दी फिर तू चाह बना मैं आना। चल ठीक है दस चल कर दी चाह पानी, अंकल की सोची जाने हो? कुछ नहीं पता, ले जा। बाय मम्मी। मेरे दिया दान दिया? ना ना पता, ऐसी जी कोई बात नहीं, तू दस सावधा। पता मैं तेनूं ऐ कहिंदा सी, जिहड़ा तेरा कोर्स है ना तू आ दे पूरा कर ला, जिहड़ा खर्चा होगा मैं करूंगा, उते मैनूं भी आया तू चंगी नौकरी ते लग जाए। कोई गल नहीं अंकल जी, पर मेरी किताबां ना घरे ही रह गईआं। कोई गल नहीं, जिहड़ी किताबां हैगीआं तू मैं दस दे मैं होर लिया दूंगा। चलो मैं तुम्हें लिख के दे दूंगी फिर पर्ची ते। आओ लिख के दे दो, कोई गल नहीं मैं लिया देना। ठीक है मम्मी। हाँ पुत्र बढ़िया खुशी की गल है। होर पुत्र मेरे कड़ा का कोई हैगा का तू नौकरी ते लग जाएगी मैं होर रब अगे भाल लाँगा, जे तेन धी बनाया ना धी बना के रखूंगा, कोई गल नहीं तू मैं किताबा लिख दे जा मैं तेन जाके लिया देना, ठीक है।
चलो मैं लिख के देनी हूं। ला लिख लियो। सौखा हो जाऊगा। चलो वधिया सरपंच साहब तुसीं इन्ना सोचिया नाले तां इहदी जिंदगी चंगी निकल जू नाले मेरी जिंदगी ते नाले जवाकड़ी किसे नौकरी ते लग जूगी कहां अपनी दोनों की भलाई है। जे तुसी इत्थे मेरे कोल रहने हो कोई मैनूं दुख नहीं इहदे च पर लोग ना गल्लां तुहानूं पता ही अज्ज कल होर बणाउंदे आ। मैं इह कहिंदा सीगा पढ़ा लिखा के आपां रीत नूं तां देखा नौकरी ते ला देंगे। मैं इह कहिंदा सीगा वी चल मैं आपां दोनों जणे ब्याह करा लैंदे। सरपंच साहब इह किवें तुसीं सोच लिया? देखो भाई जिहड़ा मैं फैसला लैता कोई सोच समझ के लैता। तुसीं वी बाद च कल्ले रहि जाओगे, कुड़ी आपदी नौकरी ते लग जाऊगी, ब्याह के आपदे घरे वग जाऊ, तुसीं वी फिर बाद च कल्ले कित्थे जाओगे। मैं तां इह फैसला लैता सी कोई अपनी इहदे च जबरदस्ती नहीं, बाद च जिवें छोटा फैसला होगा मैनूं सिर मत्थे मंजूर होगा। आपदा सोच लियो कोई गल नहीं, मैं तुहानूं कोई जाण बुझ के नहीं कहिंदा वी जां तुसीं मेरे घरे रहिंदे हो मेरी कोई जबरदस्ती है। चलो ठीक है सरपंच साहब, हाँ मैनूं सोचण दा मौका दिओ। ना ना जरूर छोटा हक बनदा सोचण दा, इहदे च इह गल ना सोचियो वी खणी मैं इत्थे रहिंदी हां वी जबरदस्ती च आपां कोई चीज़ नहीं। आपदा फैसला सोच समझ के लियो तुसीं। ठीक है, हाँ ते बाकी सिरे ओह रीत ने किताबां लिखतियां होणगियां, मैनूं पर्ची लिया दिओ मैं जाकर नूं किताबा लिया देना केरा। ठीक है सरपंच साहब, ठीक है ठीक है। चल चल कोई गल नहीं, इहदा भी हक बनदा फैसला लैण दा, जिहड़ा इह फैसला लऊ आपां नूं भी मंजूर होगा। चल आपां जाके कुड़ी दीआं किताबां लिया दिंदे हां।